ਲਾਈਵ ਟਾਕ ਐਟ 8 PM 'ਚ ਸਭ ਦਾ ਸਵਾਗਤ। ਅੱਜ ਆਪਾਂ ਗੱਲ ਕਰਨੀ ਹੈ 5 ਕੀਜ਼ ਦੈਟ ਓਪਰੇਟਸ ਹਿਊਮਨ ਬੀਇੰਗ। ਕਿਹੜੀਆਂ 5 ਕੀਜ਼ ਨੇ ਜੋ ਹਿਊਮਨ ਬੀਇੰਗਸ ਨੂੰ ਓਪਰੇਟ ਕਰਦੀਆਂ ਨੇ ਲਾਈਫ ਟਾਈਮ। ਜਿਸ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਆਪਾਂ ਕਹਿ ਸਕਦੇ ਹਾਂ ਕਿ ਐਂਗਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਂਗਰ। ਜੋ ਐਂਗਰ ਹੈ ਉਹ ਮੀਨਸ ਹਿਊਮਨ ਦੇ ਵਿੱਚ ਇੱਕ ਇੰਪੋਰਟੈਂਟ ਕੀ ਦਾ ਰੋਲ ਪਲੇ ਕਰਦਾ। ਇਹ ਮੀਨਸ ਉਹੀ ਲੋਕ ਸਮਝ ਸਕਦੇ ਆ ਜਿਨ੍ਹਾਂ ਨੇ ਇਹ ਚੀਜ਼ਾਂ ਐਕਸਪੀਰੀਅੰਸ ਕਰ ਲਈਆਂ ਨੇ। ਜਿਨ੍ਹਾਂ ਨੇ ਇਹ ਹਜੇ ਕੁਛ ਲਾਈਫ 'ਚ ਦੇਖਿਆ ਨਹੀਂ ਉਹਨਾਂ ਨੂੰ ਸ਼ਾਇਦ ਇਹ ਕੋਈ ਇੰਨੀਆਂ ਖਾਸ ਸਮਝ ਨਾ ਆਏ। ਕੀ ਦਾ ਮਤਲਬ ਇਹੀ ਹੁੰਦਾ ਕਿ ਜਿਸ ਚੀਜ਼ ਦਾ ਰੋਲ ਹੈ ਉਹ ਇੰਪੋਰਟੈਂਟ ਹੋਵੇ, ਜਿਸ ਦੇ ਕਾਰਨ ਸਾਡੀ ਲਾਈਫ ਮੀਨਸ ਇੰਨੀ ਕੁ ਡਾਊਨ ਹੋ ਜਾਏ ਅਤੇ ਜੋ ਸੋਚਿਆ ਨਾ ਸੀ ਅਤੇ ਇੰਨੀ ਕੁ ਅਪ ਹੋ ਜਾਏ ਜੋ ਅਸੀਂ ਇਮੈਜਿਨ ਨਾ ਕੀਤਾ ਹੋਵੇ। ਉਹ ਕੀਜ਼ ਹੁੰਦੀਆਂ ਨੇ ਜਿੱਦਾਂ ਇੱਕ ਇੰਪੋਰਟੈਂਟ ਚੀਜ਼ ਨੂੰ ਹੀ ਕੀ ਕਿਹਾ ਜਾਂਦਾ ਹੈ। ਕੀਜ਼ ਜਿੱਦਾਂ ਆਪਾਂ ਰੋਜ਼ਾਨਾ ਦੀ ਜ਼ਿੰਦਗੀ 'ਚ ਕੀਜ਼ ਆ ਜਿਹੜੀਆਂ ਲੌਕ ਓਪਨ ਵਾਸਤੇ ਮੀਨਸ ਯੂਜ਼ ਕਰਦੇ ਹਾਂ, ਉਸੇ ਤਰੀਕੇ ਨਾਲ ਕੀਜ਼ ਜਿਹੜੀਆਂ ਸਾਡੇ ਵਿੱਚ ਨੇ ਉਹ ਵੀ ਮੀਨਸ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਹੀ ਰਸਤੇ 'ਤੇ ਓਪਨ ਕਰਦੀਆਂ ਨੇ ਜੇ ਆਪਾਂ ਉਹ ਕੀਜ਼ ਨੂੰ ਯੂਜ਼ ਕਰ ਸਕੀਏ, ਜੇ ਆਪਾਂ ਉਹਨਾਂ ਕੀਜ਼ ਨੂੰ ਯੂਜ਼ ਕਰਨਾ ਸਿੱਖ ਲਈਏ। ਜਿਸ ਤਰ੍ਹਾਂ ਆਪਾਂ ਐਂਗਰ ਦੀ ਗੱਲ ਕਰਦੇ ਹਾਂ, ਐਂਗਰ ਦੇ ਵਿੱਚ ਹੁਣ ਦੇਖੋ ਕੀ ਹੈ, ਐਂਗਰ ਨੂੰ ਮੈਨੇਜ ਕਰਨਾ ਇੱਕ ਬਹੁਤ ਵੱਡੀ ਗੱਲ ਹੁੰਦਾ। ਜਿਸ ਤਰ੍ਹਾਂ ਆਪਣੀ ਹੁਣ ਲਾਈਫ ਹੈ, ਲਾਈਫ ਦੇ ਵਿੱਚ ਜਿਸ ਤਰ੍ਹਾਂ ਆਪਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਚਾਈਲਡਹੁੱਡ ਤੋਂ ਲੈ ਕੇ ਤੁਸੀਂ ਦੇਖ ਲਓ ਐਂਡ ਤੱਕ ਆਪਾਂ ਨੂੰ ਐਂਗਰ ਸਾਡੇ ਵਿੱਚ ਰਹਿੰਦਾ ਹੀ ਹੈ। ਪਰ ਉਹ ਐਂਗਰ ਹੈ ਜਿਹੜਾ ਕਿਸ ਟਾਈਮ 'ਤੇ ਕਿੰਨਾ ਸੀ, ਕਿਸ ਤਰੀਕੇ ਨਾਲ ਆਪਾਂ ਐਂਗਰ ਨੂੰ ਮੈਨੇਜ ਕੀਤਾ, ਐਂਗਰ ਤੋਂ ਆਪਾਂ ਜੇ ਕੋਈ ਬੈਨੀਫਿਟ ਸਾਨੂੰ ਆਇਆ ਉਹ ਕਿਸ ਤਰ੍ਹਾਂ ਆਇਆ, ਉਹ ਆਪਾਂ ਅੱਜ ਡਿਸਕਸ ਕਰਦੇ ਹਾਂ। ਜਿਸ ਤਰ੍ਹਾਂ ਚਲੋ ਸਭ ਤੋਂ ਪਹਿਲਾਂ ਤਾਂ ਆਪਾਂ ਜੇ ਬੱਚਿਆਂ ਦੀ ਗੱਲ ਕਰੀਏ ਉਹਦੇ ਵਿੱਚ ਤਾਂ ਚਲੋ ਐਂਗਰ ਹੁੰਦਾ ਹੈ, ਉਹਨਾਂ ਨੂੰ ਤਾਂ ਥੋੜ੍ਹਾ ਜਿਹਾ ਸਮਝਾਉਣਾ ਹੀ ਪੈਂਦਾ ਹੈ। ਅੱਗੇ ਜਦੋਂ ਆਪਾਂ ਥੋੜ੍ਹਾ ਜਿਹਾ ਏਜ ਨਿਕਲਦੀ ਹੈ, ਵੱਡੇ ਹੁੰਦੇ ਹਾਂ, ਸਟੱਡੀ ਵੱਲ ਜਾਂਦੇ ਹਾਂ, ਉੱਥੇ ਸਾਡਾ ਐਂਗਰ ਹੈ ਉਹ ਕਾਫੀ ਰੋਲ ਪਲੇ ਕਰਦਾ। ਮੀਨਸ ਕਈ ਹੁਣ ਜਿਹੜੇ ਟੀਨਏਜਰਸ ਨੇ ਉਹਨਾਂ ਦੇ ਵਿੱਚ ਐਂਗਰ ਇੰਨਾ ਹੁੰਦਾ ਕਿ ਉਹ ਮੀਨਸ ਬਿਲਕੁਲ ਕੁਛ ਵੀ ਸੁਣ ਨਹੀਂ ਪਾਉਂਦੇ, ਉਹ ਆਪੇ ਤੋਂ ਬਾਹਰ ਹੋ ਜਾਂਦੇ ਨੇ ਜੇ ਉਹਨਾਂ ਦੇ ਵਿਚਾਰਾਂ ਦੇ ਉਲਟ ਕੋਈ ਵੀ ਗੱਲ ਕੀਤੀ ਜਾਏ। ਵਿਚਾਰਾਂ ਦਾ ਉਲਟ ਮਤਲਬ ਕਿ ਜਿਸ ਤਰ੍ਹਾਂ ਅਸੀਂ ਕੋਈ ਨਾ ਕੋਈ ਆਪਣੇ ਮਾਈਂਡ ਦੇ ਵਿੱਚ ਡੈਸਟਨੀ ਤੈਅ ਕੀਤੀ ਹੁੰਦੀ ਹੈ ਕਿ ਇੱਕ ਗੋਲਸ ਆਪਣੇ ਸਭ ਦੇ ਵਿੱਚ ਹੁੰਦੇ ਨੇ ਕਿ ਸਾਨੂੰ ਕੀ ਚਾਹੀਦਾ ਹੈ ਲਾਈਫ ਦੇ ਵਿੱਚ। ਜਦੋਂ ਉਹਨਾਂ ਗੋਲਸ ਦੇ ਆਪੋਜ਼ਿਟ ਚਾਹੇ ਪੇਰੈਂਟਸ ਦੀ ਗੱਲ ਕਰਨ, ਚਾਹੇ ਕੋਈ ਨੋਨ ਕੋਲੀਗਸ ਗੱਲ ਕਰਨ, ਅਤੇ ਜਿਹੜੇ ਟੀਨਏਜਰਸ ਨੇ ਉਹਨਾਂ ਦੇ ਵਿੱਚ ਐਂਗਰ ਸ਼ੋ ਹੁੰਦਾ ਹੈ। ਮੀਨਸ ਕਈ ਵਾਰ ਬਹੁਤ ਜ਼ਿਆਦਾ, ਕਈ ਵਾਰ ਇਸ ਤਰ੍ਹਾਂ ਦੇ ਵੀ ਸਾਨੂੰ ਮਿਲਦੇ ਨੇ ਕਿ ਸਲਾਹ ਮਸ਼ਵਰੇ ਵਾਲੇ, ਉਹਨਾਂ ਦੀ ਸਲਾਹ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਬੱਚੇ ਦੇ ਗੋਲਸ ਦੇ ਅਕੋਰਡਿੰਗਲੀ, ਟੀਨਏਜਰ ਦੇ ਗੋਲਸ ਦੇ ਅਕੋਰਡਿੰਗਲੀ ਉਹ ਚੀਜ਼ਾਂ ਬਹੁਤ ਛੋਟੀਆਂ ਹੁੰਦੀਆਂ ਨੇ। ਹੋ ਸਕਦਾ ਹੈ ਕਿ ਉਹ ਚੀਜ਼ਾਂ ਸਾਡੇ ਲੈਵਲ 'ਤੇ ਹੋਣ, ਪਰ ਬੱਚਿਆਂ ਦੇ ਜਿਹੜੇ ਲੈਵਲ ਨੇ ਉਹ ਮੀਨਸ ਇੱਕ ਨੈਚੁਰਲ ਤੌਰ 'ਤੇ ਹੀ ਤੈਅ ਹੁੰਦੇ ਨੇ। ਕਈ ਬੱਚੇ ਮੀਨਸ ਬਹੁਤ ਮੀਨਸ ਥੱਲੇ ਹੁੰਦੇ ਨੇ ਪਰ ਉਹਨਾਂ ਦਾ ਜਿਹੜਾ ਬ੍ਰੇਨ ਆ ਸੋਚਣ ਦੀ ਤਾਕਤ ਉਹ ਬਹੁਤ ਉੱਪਰ ਹੁੰਦੀ ਹੈ। ਕਈ ਵਾਰ ਜਿਹੜੇ ਬੱਚੇ ਬਹੁਤ ਹਾਈ ਲੈਵਲ 'ਤੇ ਜਿਹੜੇ ਬੋਰਨ ਨੇ, ਜੋ ਟੀਨਏਜਰਸ ਨੇ, ਉਹਨਾਂ ਦਾ ਮੀਨਸ ਜੋ ਇੱਕ ਚੀਜ਼ ਨੂੰ ਹਾਸਿਲ ਕਰਨ ਦਾ ਹੈ ਉਹ ਮੀਨਸ ਇੰਨਾ ਨਹੀਂ ਹੁੰਦਾ ਉਹਨਾਂ ਵਿੱਚ ਉਹ ਚੀਜ਼। ਪਰ ਜਿਹੜੇ ਜਿਸ ਤਰ੍ਹਾਂ ਜਦੋਂ ਇਹ ਚੀਜ਼ਾਂ ਥੱਲੇ ਵਾਲੇ ਬੱਚਿਆਂ ਦੇ ਵਿੱਚ ਆ ਜਾਂਦੀਆਂ ਨੇ, ਜਿਹੜੇ ਮਿਡਲ ਕਲਾਸ ਦੇ ਵਿੱਚ ਨੇ, ਅਤੇ ਉਹਨਾਂ ਦੇ ਵਿੱਚ ਫਿਰ ਐਂਗਰ ਬਹੁਤ ਮੀਨਸ ਕ੍ਰੀਏਟ ਹੋਏਗਾ। ਐਂਗਰ ਹੈ ਜਿਹੜਾ ਉਹ ਫਿਰ ਕਾਫੀ ਦੇਖਣਾ ਪਏਗਾ ਪੇਰੈਂਟਸ ਨੂੰ। ਇੱਥੋਂ ਮੀਨਸ ਪੇਰੈਂਟਸ ਦੇਖ ਵੀ ਸਕਦੇ ਨੇ ਜੇ ਬੱਚੇ 'ਚ ਸਾਡੇ 'ਚ ਐਂਗਰ ਹੈ, ਮੀਨਸ ਆਪਾਂ ਜਦੋਂ ਗੱਲ ਕਰਦੇ ਹਾਂ ਅਤੇ ਉਹਨੂੰ ਥੋੜ੍ਹਾ ਜਿਹਾ ਜੇ ਐਨਾਲਾਈਜ਼ ਵੀ ਕਰ ਸਕਦੇ ਨੇ, ਥੋੜ੍ਹਾ ਬਰੀਕੀ ਨਾਲ ਵੀ ਦੇਖ ਸਕਦੇ ਨੇ। ਜੇ ਐਂਗਰ ਹੈ ਅਤੇ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਇਹ ਬੱਚਾ ਕੀ ਚਾਹੁੰਦਾ ਹੈ, ਕੀ ਉਹਦੇ ਮਨ ਦੇ ਵਿੱਚ। ਹੋ ਸਕਦਾ ਕਿ ਉਹ ਮੀਨਸ ਤੁਸੀਂ ਕਹੋ ਇੱਕ ਚੱਲ ਕੋਈ ਗੱਲ ਨਹੀਂ, ਇੱਕ BA ਦੀ ਡਿਗਰੀ ਕਰਕੇ ਇੱਕ ਆਪਣਾ ਕਲੈਰੀਕਲ ਜੋਬ ਆਪਾਂ ਮਿਲ ਜੇ, ਇੰਨਾ ਹੀ ਬਹੁਤ ਹੈ। ਹੋ ਸਕਦਾ ਤੁਹਾਡਾ ਬੱਚਾ ਕੋਈ ਬਹੁਤ ਵੱਡਾ ਪਲੇਅਰ ਹੋਏ, ਉਹ ਮੀਨਸ ਇੱਕ ਪਲੇਅਰ ਬਣਨਾ ਚਾਹੇ, ਅਤੇ ਹੋ ਸਕਦਾ ਮੀਨਸ ਉਹ ਪਲੇਅਰ ਬਣ ਵੀ ਜਾਏ। ਅਤੇ ਇਸ ਕਰਕੇ ਜਿਹੜੀਆਂ ਇਸ ਤਰ੍ਹਾਂ ਹਾਈ ਕੁਆਲਿਟੀਜ਼ ਜਦੋਂ ਆ ਜਾਂਦੀਆਂ ਨੇ ਅਤੇ ਮਿਡਲ ਕਲਾਸ ਦੇ ਵਿੱਚ, ਅਤੇ ਉਹ ਬੱਚਿਆਂ ਨੂੰ ਕਾਫੀ ਸਟਰਗਲ ਵੀ ਫੇਸ ਕਰਨਾ ਪੈਂਦਾ ਅਤੇ ਐਂਗਰ ਵੀ ਉਹਨਾਂ ਦਾ ਬਹੁਤ ਜ਼ਿਆਦਾ ਹੁੰਦਾ।
ਤੇ ਜੇ ਆਪਾਂ ਦੇਖੀਏ ਤਾਂ ਜਿਹੜੀ ਲਾਈਫ ਦਾ ਐਂਡ ਹੁੰਦਾ ਹੈ, ਜੇ ਕੋਈ ਜੋਬ ਵਗੈਰਾ ਕਰ ਵੀ ਲੈਂਦਾ ਹੈ ਤੇ ਉਹ ਆਪਾਂ ਦੇਖਦੇ ਹਾਂ ਕਿ ਜੋਬਸ ਤਾਂ ਸਾਰੇ ਕਰ ਹੀ ਰਹੇ ਨੇ। ਜੇ ਕੋਈ ਬੱਚਾ ਐਕਸਟਰਾਆਰਡੀਨਰੀ ਹੈ, ਉਸ ਨੂੰ ਇਸ ਤਰ੍ਹਾਂ ਜਾਣ ਵੀ ਦੇਣਾ ਚਾਹੀਦਾ ਹੈ। ਜੋ ਕਿ ਮੰਨ ਲਓ ਕ੍ਰਿਕਟ ਦਾ ਸ਼ੌਕੀਨ ਹੈ, ਕਿ ਉਹਨੂੰ ਲੱਗਦਾ ਹੈ ਕਿ ਮੈਂ ਕ੍ਰਿਕਟ ਦੇ ਵਿੱਚ ਐਕਸਟਰਾਆਰਡੀਨਰੀ ਪਰਫਾਰਮ ਕਰ ਸਕਦਾ, ਮੇਰੇ ਕੋਲ ਸਕਿੱਲਸ ਹੈਗੀਆਂ ਨੇ, ਤੇ ਉਹ ਬੱਚੇ ਨੂੰ ਤੁਸੀਂ ਕ੍ਰਿਕਟ ਦੇ ਵਿੱਚ ਜਾਣ ਦੇਣਾ ਚਾਹੀਦਾ ਹੈ। ਕਿਉਂਕਿ ਕ੍ਰਿਕਟ ਤੋਂ ਡਰਨਾ ਨਹੀਂ ਚਾਹੀਦਾ ਕਿ ਬਹੁਤ ਵੱਡੀ ਗੇਮ ਹੈ, ਕਿਉਂਕਿ ਗੇਮ ਤਾਂ ਇੱਕ ਸਕਿੱਲਸ ਨਾਲ ਹੁੰਦੀ ਹੈ। ਜਿਸ ਬੱਚੇ ਦੇ ਵਿੱਚ ਸਕਿੱਲਸ ਨੇ ਤੇ ਉੱਥੇ ਕੋਈ ਅਮੀਰੀ ਗਰੀਬੀ ਨਹੀਂ ਦੇਖਦਾ। ਹੁਣ ਮਾਹੌਲ ਬਹੁਤ ਚੇਂਜ ਹੋ ਗਏ ਨੇ, ਹੁਣ ਤਾਂ ਇੰਨਾ ਕੁਛ ਆ ਗਿਆ ਹੈ, IPL ਵਗੈਰਾ ਆ ਗਏ ਨੇ, ਇੰਨੇ ਜ਼ਿਆਦਾ ਹੁਣ ਸਲੋਟਸ ਨੇ, ਤੇ ਕਿਤੇ ਨਾ ਕੁਛ ਐਡਜਸਟ ਹੋ ਹੀ ਜਾਂਦੇ ਨੇ। ਪਰ ਜਿਹੜੇ ਬੰਦੇ ਐਕਸਟਰਾਆਰਡੀਨਰੀ ਨੇ, ਐਕਸਟਰਾ ਪਾਵਰਫੁਲ ਨੇ, ਜਿਹੜੇ ਤੁਹਾਨੂੰ ਪਲੇਅਰਸ ਹੋਣਗੇ ਉਹ ਲੱਗ ਜਾਏਗਾ ਪਤਾ। ਤੇ ਉਹ ਬੱਚੇ ਜੇ ਥੱਲੇ ਰਹਿ ਜਾਣਗੇ ਤਾਂ ਸਾਡੇ ਉਹ ਦੇਸ਼ ਨੂੰ ਵੀ ਉਸਦਾ ਜਿਹੜਾ ਬਹੁਤ ਨੁਕਸਾਨ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਹੁਣ ਜਿਹੜੇ ਹੁਣ ਫੋਰਨ ਕੰਟਰੀਜ਼ ਨੇ, ਉਹ 'ਚ ਤੁਸੀਂ ਦੇਖੋ ਕਿਸ ਕਿਸ ਤਰ੍ਹਾਂ ਦੇ ਪਲੇਅਰਸ ਆਏ ਹੋਏ ਨੇ, ਜਿਹੜੇ ਜਿਨ੍ਹਾਂ ਦੀਆਂ ਫੀਲਡਿੰਗਸ ਇੰਨੀਆਂ ਵਧੀਆ ਸੀ। ਜਿਸ ਤਰ੍ਹਾਂ ਇੱਕ ਜੌਂਟੀ ਰੋਡ ਸੀ, ਉਹ ਮੀਨਸ ਇੰਨਾ ਜ਼ਿਆਦਾ ਐਕਸਟਰਾਆਰਡੀਨਰੀ ਪਲੇਅਰ ਸੀ। ਤੇ ਉਹਨਾਂ ਨੂੰ ਇਹ ਪਲੇਅਰਸ ਤਾਂ ਹੀ ਮਿਲਦੇ ਨੇ ਕਿਉਂਕਿ ਉਹ ਮੀਨਸ ਇਹ ਨਹੀਂ ਦੇਖਦੇ ਕਿ ਇਹ ਬੱਚਾ ਕਿਸ ਲੈਵਲ ਨੂੰ ਬਿਲੋਂਗ ਕਰਦਾ ਹੈ, ਜਾਂ ਜ਼ਿਆਦਾ ਰਿਚ ਹੈ ਜਾਂ ਜ਼ਿਆਦਾ ਪੂਅਰ ਹੈ। ਉਹਨਾਂ ਦਾ ਲੈਵਲ ਬਿਲਕੁਲ ਸੇਮ ਹੈ, ਉਹ ਸਿਰਫ ਸਕਿੱਲਸ ਦੇਖਦੇ ਨੇ। ਇਸ ਕਰਕੇ ਉਹ ਜਿਹੜੀ ਥਰੂ ਆਊਟ ਪਾਪੂਲੇਸ਼ਨ ਹੈ, ਸਾਰੀ ਪਾਪੂਲੇਸ਼ਨ ਹੈ, ਉਸ ਦੇ ਵਿੱਚੋਂ ਬੱਚੇ ਉਹੀ ਚੂਜ਼ ਕਰਦੇ ਨੇ ਪਲੇਅਰ ਜਿਹੜੇ ਮੀਨਸ ਬਹੁਤ ਜ਼ਿਆਦਾ ਐਕਸਟਰਾਆਰਡੀਨਰੀ ਹੁੰਦੇ ਨੇ। ਜੇ ਐਕਸਟਰਾਆਰਡੀਨਰੀ ਆਪਾਂ ਚੂਜ਼ ਕਰ ਲਏ ਤਾਂ ਫਿਰ ਸਾਡੀ ਦੇਸ਼ ਦਾ ਨਾਮ ਤਾਂ ਉੱਚਾ ਫਿਰ ਹੋਏਗਾ ਹੀ ਹੋਏਗਾ। ਤੇ ਇਸ ਤਰੀਕੇ ਨਾਲ ਇੰਨੀ ਵੀ ਡਰਨ ਦੀ ਨਹੀਂ ਲੋੜ। ਜੇ ਕਿ ਇਨਕਮ ਨਹੀਂ, ਇਸ ਤਰ੍ਹਾਂ ਨਹੀਂ, ਜੇ ਕੋਈ ਬੱਚਾ ਤੁਹਾਡਾ ਇਸ ਤਰ੍ਹਾਂ ਐਕਸਟਰਾਆਰਡੀਨਰੀ ਸਕਿੱਲਸ ਵਾਲਾ ਹੈ ਤੇ ਉਸ ਨੂੰ ਜਾਣ ਦਿਓ, ਕਿਉਂਕਿ ਉਹ ਬੱਚੇ ਦੇ ਵਿੱਚ ਵੀ ਐਂਗਰ ਕਾਫੀ ਹੁੰਦਾ। ਐਂਗਰ ਨੂੰ ਇਸ ਤਰ੍ਹਾਂ ਆਪਾਂ ਮੈਨੇਜ ਦੇਖ ਕੇ ਹੀ ਕਰ ਸਕਦੇ ਹਾਂ ਕਿ ਐਂਗਰ ਕਿਸ ਤਰੀਕੇ ਦਾ ਹੈ, ਬੱਚਾ ਸਹੀ ਬੋਲ ਰਿਹਾ ਜਾਂ ਜ਼ਿੱਦੀ ਹੈ, ਇਸ ਤਰੀਕੇ ਨਾਲ। ਜੇ ਆਪਾਂ ਫਰਦਰ ਹੁਣ ਗੱਲ ਕਰੀਏ ਕਿ ਇਸ ਤੋਂ ਬਾਅਦ ਆਪਾਂ ਹੁਣ 18-19 ਈਅਰਸ ਤੋਂ ਬਾਅਦ ਜਦੋਂ ਆਪਣਾ ਜੋਬ ਆਪਾਂ ਮੀਨਸ ਕਰਨੀ ਹੈ, ਜੋਬ ਦੇ ਵਿੱਚ ਹੁਣ ਐਂਗਰ ਰੋਲ ਕਿਸ ਤਰ੍ਹਾਂ ਪਲੇ ਕਰੇਗਾ। ਹੁਣ ਜੇ ਤਾਂ ਮੀਨਸ ਤੁਹਾਡੀ ਐਂਗਰ ਮੈਨੇਜਮੈਂਟ ਹੈ, ਤੁਹਾਨੂੰ ਐਂਗਰ ਦੀ ਨੌਲੇਜ ਜਿਸ ਤਰ੍ਹਾਂ ਇੱਕ ਸਾਡੇ ਬ੍ਰੇਨ ਨਹੀਂ ਹੁੰਦੀ, ਇਸ ਤਰ੍ਹਾਂ ਐਜੂਕੇਸ਼ਨ ਉਹਦੀ ਕੋਈ ਹੁੰਦੀ ਨਹੀਂ ਐਂਗਰ ਦੀ। ਸਾਡੇ ਬ੍ਰੇਨ ਨੂੰ ਹੀ ਹੁੰਦਾ ਪਤਾ ਕਿ ਕਿਸ ਚੀਜ਼ 'ਤੇ ਅਸੀਂ ਐਂਗਰ ਹੋਣਾ, ਕਿਸ ਚੀਜ਼ 'ਤੇ ਸਾਨੂੰ ਮੀਨਸ ਗੁੱਸਾ ਆਉਣਾ ਚਾਹੀਦਾ, ਕਿਸ ਚੀਜ਼ 'ਤੇ ਨਹੀਂ ਆਉਣਾ ਚਾਹੀਦਾ। ਜਿਨ੍ਹਾਂ ਦਾ ਮੀਨਸ ਗੁੱਸਾ ਬਿਲਕੁਲ ਜਾਇਜ਼ ਹੁੰਦਾ ਹੈ, ਉਹ ਜਿਹੜੇ ਲੋਕ ਨੇ ਉਹ ਬੌਸ ਦੀ ਸੀਟ ਵਾਸਤੇ ਬਹੁਤ ਕੈਪੇਬਲ ਹੁੰਦੇ ਨੇ। ਉਹਨਾਂ ਨੂੰ ਮੀਨਸ ਉਹਨਾਂ ਦੀ ਕੈਲਕੂਲੇਸ਼ਨ ਹੁੰਦੀ ਹੈ, ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਗੱਲ 'ਤੇ ਅਸੀਂ ਗੁੱਸਾ ਕਰਨਾ, ਕਿਹੜੀ 'ਤੇ ਨਹੀਂ ਕਰਨਾ। ਪਰ ਜਿਹੜੇ ਨੋਰਮਲ ਲੋਕ ਹੁੰਦੇ ਨੇ ਉਹਨਾਂ ਨੂੰ ਨਹੀਂ ਇਸ ਤਰ੍ਹਾਂ ਪਤਾ ਹੁੰਦਾ। ਹੋ ਸਕਦਾ ਉਹ ਮੀਨਸ ਬਿਨਾਂ ਗੱਲ ਤੋਂ ਵੀ ਗੁੱਸਾ ਕਰ ਲੈਣ, ਹੋ ਸਕਦਾ ਉਹ ਕਿਸੇ ਨੂੰ ਫੋਲੋ ਕਰਨ, ਕਿਸੇ ਦੀਆਂ ਗੱਲਾਂ ਸੁਣ ਕੇ ਗੁੱਸੇ 'ਚ ਆ ਜਾਣ, ਪਰ ਓਰੀਜਨਲ 'ਚ ਜਿਸ ਥਰਡ ਪਰਸਨ ਦੀ ਗੱਲ ਹੋਵੇ ਉਹ ਮੀਨਸ ਇਸ ਤਰ੍ਹਾਂ ਨਾ ਹੋਏ। ਪਰ ਜਿਨ੍ਹਾਂ ਨੂੰ ਇਹ ਨੌਲੇਜ ਹੁੰਦੀ ਆ, ਜਿਨ੍ਹਾਂ ਦਾ ਬ੍ਰੇਨ ਥੋੜ੍ਹਾ ਬਿਲਟ ਅਪ ਹੁੰਦਾ, ਉਹਨਾਂ ਦੇ ਵਾਸਤੇ ਐਂਗਰ ਥੋੜ੍ਹਾ ਜਿਹਾ ਹੈਲਪਫੁਲ ਵੀ ਹੁੰਦਾ। ਉਹਨਾਂ ਨੂੰ ਮੀਨਸ ਉਹਨਾਂ ਦਾ ਥੋੜ੍ਹਾ ਰੋਬ ਜਿਹੜਾ ਬਣਦਾ, ਜਿਸ ਤਰ੍ਹਾਂ ਜਿਹੜੇ ਇੱਕ ਬੌਸ ਦੀ ਸੀਟ ਵਾਸਤੇ ਜ਼ਰੂਰੀ ਹੁੰਦਾ, ਇੱਕ ਇੰਪਰੈਸ਼ਨ ਹੁੰਦਾ, ਰੋਬ ਹੁੰਦਾ, ਉਹਦੇ ਵਿੱਚ ਐਂਗਰ ਥੋੜ੍ਹਾ ਰੋਲ ਪਲੇ ਕਰਦਾ। ਅਤੇ ਉੱਥੇ ਐਂਗਰ ਦੀ ਥੋੜ੍ਹੀ ਜਿਹੜੀ ਇਨਪੁੱਟ ਹੈ ਉਹ ਮੀਨਸ ਪੋਜ਼ੀਟਿਵ ਵੀ ਹੈ। ਇਸ ਤਰੀਕੇ ਨਾਲ ਐਂਗਰ ਹੁਣ ਮੀਨਸ ਜੇ ਅੱਗੇ ਆਪਾਂ ਦੇਖੀਏ ਥਰੂ ਆਊਟ ਦਾ ਲਾਈਫ ਨੈਕਸਟ, ਉਸ ਦੇ ਵਿੱਚ ਅੱਗੇ ਫੈਮਲੀਜ਼ ਨੇ, ਉਸ ਦੇ ਵਿੱਚ ਐਂਗਰ ਦੇ ਕਾਰਨ ਝਗੜੇ ਵੀ ਹੁੰਦੇ ਨੇ। ਐਂਗਰ ਦੇ ਕਾਰਨ ਜਿਹੜੇ ਬੱਚੇ ਆ ਪੜ੍ਹਨ ਲਿਖਣ ਵੀ ਲੱਗ ਪੈਂਦੇ ਨੇ। ਜੇ ਹੁਣ ਪੇਰੈਂਟਸ ਨੇ, ਪੇਰੈਂਟਸ ਦਾ ਜੇ ਹੁਣ ਐਂਗਰ ਮੀਨਸ ਠੀਕ ਹੈ, ਗੁੱਸਾ ਠੀਕ ਹੈ, ਜੇ ਉਹਨਾਂ ਅਤੇ ਉਹ ਬੱਚਿਆਂ ਨੂੰ ਗੁੱਸੇ ਦੇ ਨਾਲ ਇਸ ਤਰੀਕੇ ਨਾਲ ਉਹ ਕਹਿਣਗੇ ਕਿ ਉਹ ਬੱਚੇ ਥੋੜ੍ਹਾ ਜਿਹਾ ਉਹਨਾਂ ਦੀ ਗੱਲ ਨੂੰ ਮੰਨ ਲੈਣਗੇ ਅਤੇ ਉਹ ਐਜੂਕੇਸ਼ਨ ਵੱਲ ਚੱਲ ਪੈਣਗੇ। ਬਹੁਤ ਸਾਰੇ ਬੱਚੇ ਹੁੰਦੇ ਜਿਹੜੇ ਰਸਤੇ ਤੋਂ ਭਟਕਦੇ ਨੇ, ਪਰ ਉਹ ਐਂਗਰ ਦੇ ਕਾਰਨ ਜਾਂ ਗੁੱਸੇ ਦੇ ਕਾਰਨ, ਜੇ ਗੁੱਸਾ ਸਹੀ ਹੋਵੇ, ਸਹੀ ਟਾਈਮ 'ਤੇ ਹੋਵੇ, ਸਹੀ ਗੱਲ ਨਾ ਹੋਵੇ, ਤਾਂ ਉਹ ਬੱਚਿਆਂ ਦਾ ਰਸਤਾ ਵੀ ਉਸ ਨਾਲ ਬਣਦਾ ਹੈ। ਅਤੇ ਜਿਹੜਾ ਫਾਲਤੂ ਦਾ ਐਂਗਰ ਹੈ, ਜਿਸ ਦਾ ਕੋਈ ਮਤਲਬ ਨਹੀਂ, ਇੱਕ ਝਗੜਾ ਬਣਾ ਲੈਣਾ, ਇਸ ਤਰ੍ਹਾਂ ਹੀ ਬਹਿਸ ਵਸਾਈ ਹੋ ਜਾਣੀ, ਉਹ ਚੀਜ਼ਾਂ ਵੀ ਹੁੰਦੀਆਂ ਨੇ। ਉਹ ਵੀ ਆਪਣੇ ਕੰਟਰੋਲ 'ਚ ਨਹੀਂ, ਉਹ ਵੀ ਇੱਕ ਕੁਦਰਤੀ ਤੁਸੀਂ ਕਹਿ ਲਓ ਕਿ ਜੇ ਉਹ ਕੰਟਰੋਲ 'ਚ ਹੋਵੇ ਚੀਜ਼ਾਂ, ਤਾਂ ਕੋਈ ਬੰਦਾ ਗੁੱਸਾ ਹੋਵੇ ਹੀ ਨਾ, ਕੋਈ ਝਗੜਾ ਹੋਏ ਹੀ ਨਾ। ਇਸ ਤਰੀਕੇ ਨਾਲ ਜਿੱਥੇ ਕੋਈ ਇਸ ਤਰ੍ਹਾਂ ਹੀ ਝਗੜਾ ਹੋ ਜਾਏ, ਉਹ ਇੱਕ ਨੈਗੇਟਿਵ ਸਾਈਡ ਹੈ ਐਂਗਰ ਦੀ। ਇਸ ਤਰ੍ਹਾਂ ਐਂਗਰ ਤੁਸੀਂ ਦੇਖ ਲਓ ਕਿੰਨੇ ਤਰੀਕੇ ਨਾਲ ਕੰਮ ਕਰਦਾ। ਠੀਕ ਤਰੀਕੇ ਨਾਲ ਜੇ ਐਂਗਰ ਹੋਏ, ਆਪਾਂ ਐਂਗਰੀ ਹੋਈਏ ਤਾਂ ਇੱਕ ਪੋਜ਼ੀਟਿਵ ਰਸਤਾ ਬਣ ਜਾਂਦਾ। ਅਤੇ ਜੇ ਆਪਾਂ ਨੈਗੇਟਿਵ ਵੇ ਦਾ, ਤੁਹਾਨੂੰ ਪਤਾ ਹੀ ਹੈ ਕਿ ਐਂਗਰ ਦਾ ਕੀ ਕੁਛ ਬੰਦੇ ਤੋਂ ਕਰਵਾ ਸਕਦਾ, ਗੁੱਸਾ ਹੈ ਜਿਹੜਾ।
ਇਸ ਤਰੀਕੇ ਨਾਲ ਹੁਣ ਆਪਾਂ ਇਹ ਇੱਕ ਕੀ ਐਲੀਮੈਂਟ ਇਹ ਇੱਕ ਕੀ ਹੋ ਗਈ ਸਾਡੀ। ਜੇ ਹੁਣ ਐਂਗਰ ਜੇ ਸਾਡਾ ਮੀਨਸ ਇੱਕਦਮ ਮੈਨੇਜ ਹੈ, ਸਾਨੂੰ ਸਮਝ ਹੈ, ਤਾਂ ਇਹ ਜਿਹੜਾ ਐਂਗਰ ਹੈ ਤੁਹਾਨੂੰ ਉਚਾਈਆਂ 'ਤੇ ਵੀ ਲਿਜਾ ਸਕਦਾ ਹੈ। ਜੇ ਸਾਨੂੰ ਮੀਨਸ ਜਿਹੜਾ ਸਾਡਾ ਐਂਗਰ ਹੈ ਜਿਸ ਵਿੱਚ ਨਹੀਂ, ਸਾਨੂੰ ਸਾਡੇ ਬ੍ਰੇਨ ਨੂੰ ਜੇ ਨਹੀਂ ਪਤਾ ਕਿੱਥੇ ਐਂਗਰੀ ਹੋਣਾ ਕਿੱਥੇ ਨਹੀਂ ਹੋਣਾ, ਕਿਹੜਾ ਬੰਦਾ ਕਿਸ ਤਰ੍ਹਾਂ ਦਾ, ਜੇ ਪਹਿਚਾਣ ਹੀ ਨਹੀਂ ਹੈ, ਅਤੇ ਫਿਰ ਉੱਥੇ ਸਾਨੂੰ ਮੀਨਸ ਆਪਾਂ ਬਿਲਕੁਲ ਲੋ ਵੀ ਆ ਜਾਂਦੇ ਹਾਂ, ਲੋਕਾਂ ਤੋਂ ਸਾਡੇ ਲਿੰਕ ਵੀ ਇੱਦਾਂ ਬ੍ਰੇਕ ਹੋ ਜਾਂਦੇ ਆ, ਅਤੇ ਫਿਰ ਐਨੀ ਜੋ ਪਰਸਨੈਲਿਟੀ ਹੁੰਦੀ ਆ ਉਹ ਵੀ ਡਾਊਨ ਹੋ ਜਾਂਦੀ ਹੈ। ਇਸ ਤਰੀਕੇ ਨਾਲ ਐਂਗਰ ਇੱਕ ਕੀ ਹੈ ਜੋ ਸਾਨੂੰ ਲਾਈਫ ਦੇ ਵਿੱਚ ਚਲਾਉਂਦੀ ਹੈ। ਅਤੇ ਨੈਕਸਟ ਜੇ ਆਪਾਂ ਗੱਲ ਕਰੀਏ ਗਰੀਡ ਦੀ ਆਪਾਂ ਗੱਲ ਕਰਦੇ ਹਾਂ, ਜਿਹਨੂੰ ਆਪਾਂ ਲਾਲਚ ਕਹਿੰਦੇ ਹਾਂ। ਜਿਹੜਾ ਹੁਣ ਗਰੀਡ ਹੈ, ਲਾਲਚ ਹੈ, ਇਹ ਇੱਕ ਕੀ ਹੈ ਜਿਹੜੀ ਇੰਪੋਰਟੈਂਟ ਕੀ ਹੈ ਸਾਡੇ ਵਿੱਚ। ਜੇ ਅਸੀਂ ਕੀ ਨੂੰ ਠੀਕ ਤਰੀਕੇ ਨਾਲ ਘੁਮਾ ਦਈਏ ਤਾਂ ਮੀਨਸ ਸਾਡੀ ਲਾਈਫ ਦੇ ਵਿੱਚ ਖਜ਼ਾਨਾ ਆਏਗਾ, ਲਗਜ਼ਰੀ ਲਾਈਫ ਆਏਗੀ। ਅਤੇ ਜੇ ਅਸੀਂ ਕੀ ਨੂੰ ਠੀਕ ਤਰੀਕੇ ਨਾਲ ਨਾ ਘੁਮਾ ਸਕੀਏ ਤਾਂ ਫਿਰ ਜਿਹੜੀ ਲਾਈਫ ਆ ਤੁਹਾਡੀ ਮੀਨਸ ਉਹੀ ਇੱਕ ਡਾਊਨ ਵੀ ਹੋਏਗਾ, ਗਰੀਬੀ ਵੀ ਦੇਖਣੀ ਪਏਗੀ, ਬਣੇ ਬਣਾਏ ਬਿਜ਼ਨਸ ਵੀ ਜਿਹੜੇ ਵਿਗੜ ਜਾਂਦੇ ਨੇ। ਹੁਣ ਇਹ ਮੀਨਸ ਕਿਸ ਤਰ੍ਹਾਂ ਕੰਮ ਜਿਹੜਾ ਹੋਏਗਾ, ਜਿਹੜਾ ਇੱਕ ਲਾਲਚ ਹੈ, ਲਾਲਚ ਬੰਦੇ ਨੂੰ ਕਿਸ ਤਰ੍ਹਾਂ ਇੱਕ ਫ਼ਾਇਦਾ ਵੀ ਦੇ ਸਕਦਾ ਹੈ। ਜਿਸ ਤਰ੍ਹਾਂ ਤੁਸੀਂ ਹੁਣ ਇੱਕ ਬੱਚੇ ਨੇ, ਬੱਚਿਆਂ ਦੇ ਜੇ ਤੁਸੀਂ ਮਨ ਦੇ ਵਿੱਚ ਇਹ ਗੱਲ ਜੇ ਤੁਸੀਂ ਬੱਚਿਆਂ ਦੇ ਮਨ ਵਿੱਚ ਇਹ ਗੱਲ ਮੀਨਸ ਭਰ ਦੇਵੋ, ਅੱਜ ਥੋੜ੍ਹੀ ਜਿਹੀ ਡਿਸਟਰਬੈਂਸ ਹੈ ਮੇ ਬੀ, ਸੌਰੀ। ਅਤੇ ਜਿਸ ਤਰ੍ਹਾਂ ਗਰੀਡ ਹੈ, ਜੇ ਆਪਾਂ ਬੱਚਿਆਂ ਦੇ ਮਨ ਦੇ ਵਿੱਚ ਇਹ ਗੱਲ ਭਰ ਦਈਏ ਕਿ ਜਿਹੜਾ ਮੀਨਸ ਤੁਸੀਂ ਜਿਹੜੀ ਐਜੂਕੇਸ਼ਨ ਹੈ ਇਸ ਦਾ ਬਹੁਤ ਬੈਨੀਫਿਟ ਹੈ। ਜਿਹੜੀ ਐਜੂਕੇਸ਼ਨ ਹੈ ਇਸ ਦੇ ਨਾਲ ਤੁਸੀਂ ਆਪਣੀ ਲਾਈਫ 'ਚ ਕਾਫੀ ਕੁਛ ਅਸੀਂ ਅਚੀਵ ਕਰ ਸਕਦੇ ਹੋ। ਇਹ ਇੱਕ ਜਿਸ ਤਰ੍ਹਾਂ ਚੰਗਾ ਲਾਲਚ ਹੋ ਗਿਆ। ਤੁਸੀਂ ਉਹਨਾਂ ਦੇ ਵਿੱਚ ਜੇ ਲਾਲਚ ਹੀ ਭਰਨਾ ਹੈ ਤਾਂ ਇਸ ਤਰ੍ਹਾਂ ਭਰੋ ਕਿ ਤੁਸੀਂ ਮੀਨਸ ਜੇ ਲਗਜ਼ਰੀ ਲਾਈਫ ਬਣਾਉਣੀ ਹੈ ਤਾਂ ਤੁਹਾਨੂੰ, ਜੇ ਤੁਹਾਡੇ ਕੋਲ ਹਾਈ ਐਜੂਕੇਸ਼ਨ ਹੋਏਗੀ ਤਾਂ ਤੁਹਾਡੀ ਇੱਕ ਪਰਸਨੈਲਿਟੀ ਚੰਗੀ ਬਣੇਗੀ ਸਮਾਜ 'ਚ, ਤੁਹਾਡਾ ਉੱਠਣਾ ਬੈਠਣਾ ਉੱਚੇ ਲੋਕਾਂ ਨਾਲ ਹੋਏਗਾ। ਉਹਨਾਂ ਨੂੰ ਐਗਜ਼ਾਮਪਲਸ ਤੁਸੀਂ ਦੱਸ ਸਕਦੇ ਹੋ, ਜਿਹੜੇ ਬੰਦੇ ਬਿਲਟ ਨੇ, ਇਹ ਬੰਦੇ ਦੇਖੋ ਇਹਨਾਂ ਆਪਣੇ ਘਰ ਆਉਂਦੇ ਜਾਂਦੇ ਨੇ, ਜਾਂ ਸਾਡਾ ਲਿੰਕ ਹੈ, ਐਜੂਕੇਟਡ ਬੰਦੇ ਨੇ, ਇਸ ਕਰਕੇ ਇਹਨਾਂ ਦੀ ਸਾਰੇ ਪਾਸੇ ਰਿਸਪੈਕਟ ਹੈ। ਅਤੇ ਇਸ ਤਰੀਕੇ ਨਾਲ ਸਾਨੂੰ, ਜੇ ਅਸੀਂ ਐਜੂਕੇਸ਼ਨ ਵੱਲ ਅਸੀਂ ਜਾਣਾ ਹੈ ਅਤੇ ਐਜੂਕੇਸ਼ਨ ਦੇ ਨਾਲ ਸਾਡਾ ਜਿਹੜਾ ਲਾਈਫ ਹੈ ਉਹ ਗੁੱਡ ਹੋਏਗੀ, ਅਤੇ ਸਾਡਾ ਜਿਹੜਾ ਸੁਸਾਇਟੀ 'ਚ ਲੈਵਲ ਵੀ ਰੇਜ਼ ਹੋਏਗਾ। ਇਹ ਹੁਣ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਇਹ ਇੱਕ ਗਰੀਡ, ਜੇ ਆਪਾਂ ਲਾਲਚ ਉਹਨਾਂ ਨੂੰ ਦੱਸੀਏ ਕਿ ਇਹ ਸਾਡਾ ਲਾਲਚ ਹੈ ਐਜੂਕੇਸ਼ਨ ਦੇ ਪਿੱਛੇ, ਤਾਂ ਮੀਨਸ ਉਹ ਇਸ ਚੀਜ਼ ਨੂੰ ਮੰਨ ਕੇ ਇੱਕ ਲਾਲਚ ਆਪਣੇ ਵਿੱਚ ਆ ਜਾਂਦਾ ਹੈ ਕਿ ਸਾਡਾ ਰੈਪੂਟੇਸ਼ਨ ਹੋਏਗੀ ਸਮਾਜ 'ਚ, ਅਸੀਂ ਪੜ੍ਹੀਏ ਲਿਖੀਏ, ਤਾਂ ਬੱਚੇ ਫਿਰ ਪੜ੍ਹਨ ਲਿਖਣ ਲੱਗ ਪੈਂਦੇ ਨੇ ਜੇ ਉਹਨਾਂ ਨੂੰ ਇਹ ਗੱਲ ਸਮਝਾ ਦਿੱਤੀ ਜਾਵੇ। ਇਸ ਤਰੀਕੇ ਨਾਲ ਇੱਥੇ ਹੁਣ ਜਿਹੜੀ ਕੀ ਹੈ ਇਹ ਲਾਲਚ ਦੀ, ਇਹ ਮੀਨਸ ਸਹੀ ਕੰਮ ਕਰਦੀ ਹੈ ਇਸ ਤਰੀਕੇ ਨਾਲ, ਜੇ ਅਸੀਂ ਉਹਨਾਂ ਨੂੰ ਸਹੀ ਦਿਸ਼ਾ ਦੇ ਦਈਏ ਅਤੇ ਉਹਨਾਂ ਨੂੰ ਲਾਲਚ ਵੀ ਉਸ ਚੀਜ਼ ਦਾ ਹੋਏ ਜਿਸ ਚੀਜ਼ ਦੇ ਨਾਲ ਨੌਲੇਜ ਹੈ, ਗਿਆਨ ਆਏ। ਇਸ ਦੇ ਨਾਲ ਫਰਦਰ ਜੇ ਹੁਣ ਆਪਣਾ ਕੋਈ ਜੋਬਸ ਦਾ ਟਾਈਮ ਪੀਰੀਅਡ ਹੈ, ਬੱਚੇ ਪੜ੍ਹ ਲਿਖ ਗਏ ਨੇ, ਉਹਨਾਂ ਨੂੰ ਵੀ ਆਪਾਂ ਇਹ ਗੱਲ ਸਮਝਾ ਸਕਦੇ ਹਾਂ। ਕਈ ਵਾਰ ਕੀ ਹੁੰਦਾ, ਐਜੂਕੇਸ਼ਨ ਤੋਂ ਬਾਅਦ ਬਹੁਤ ਸਾਰੇ ਜਿਹੜੇ ਯੰਗਸਟਰ ਨੇ ਉਹ ਕੀ ਕਰਦੇ ਨੇ, ਉਹਨਾਂ ਦੀ ਜਿਹੜੇ ਦੇਖਦੇ ਨੇ ਆਸ-ਪਾਸ ਕਿ ਲੈਵਲ ਸਾਡਾ ਉੱਚਾ ਹੋਣਾ ਚਾਹੀਦਾ, ਜੋ ਵੀ ਆਪਾਂ ਸਾਡਾ ਇਨਵਾਇਰਮੈਂਟ ਹੁੰਦਾ ਹੈ, ਸਾਨੂੰ ਗੱਲਬਾਤ ਸੁਣਦੀ ਹੈ ਲੋਕਾਂ ਤੋਂ, ਅਤੇ ਉਸ ਦੇ ਵਿੱਚ ਉਸ ਟਾਈਮ ਵੀ ਸਾਨੂੰ ਉਹਨਾਂ ਨੂੰ ਸਮਝਾਉਣ ਦੀ ਲੋੜ ਪੈਂਦੀ ਹੈ ਕਿ ਤੁਸੀਂ ਹੁਣ ਜੋ ਜੋਬ ਮਿਲਦੀ ਹੈ ਉਹ ਜੋਬ ਤੁਸੀਂ ਕਰੋ, ਅਤੇ ਉਸ ਜੋਬ ਦਾ ਜਿਹੜਾ ਬੈਨੀਫਿਟ ਇਹ ਹੈ ਕਿ ਤੁਹਾਡਾ ਜਿਹੜਾ ਇੱਕ ਰਿਸਪੈਕਟ ਕਾਇਮ ਹੋ ਜਾਏਗੀ ਕਿ ਇਹ ਬੰਦਾ ਜਿਹੜਾ ਵਰਕਿੰਗ ਹੈ। ਉੱਥੇ ਉਹਨਾਂ ਨੂੰ ਜੇ ਇਹ ਗੱਲ ਆਪਾਂ ਟਾਈਮ 'ਤੇ ਦੱਸਾਂਗੇ ਕਿ ਸਾਡਾ ਲਾਲਚ ਇੱਥੇ ਇਹ ਹੈ ਕਿ ਅਸੀਂ ਇੱਕ ਮੀਨਸ ਵਰਕਿੰਗ ਪੀਪਲ ਦੇ ਵਿੱਚ ਆ ਜਾਵਾਂਗੇ, ਅਤੇ ਜੇ ਤੁਹਾਡੀ ਜੋਬ ਤੁਹਾਨੂੰ ਮਿਲ ਰਹੀ ਆ ਉਹ ਜੋਬ ਜੁਆਇਨ ਕਰ ਲਓ, ਚਾਹੇ ਜੋ ਮਰਜ਼ੀ ਸੈਲਰੀ ਹੋਵੇ, ਅਤੇ ਜੋ ਤੁਹਾਨੂੰ ਉੱਥੇ ਜਾਓਗੇ ਜੋਬ 'ਤੇ ਤੁਹਾਨੂੰ ਸਿੱਖਿਆ ਵੀ ਮਿਲੇਗੀ, ਸਿੱਖਣ ਨੂੰ ਵੀ ਮਿਲੇਗਾ, ਅਤੇ ਉਹ ਪੈਸੇ ਵੀ ਦੇਣਗੇ। ਜੇ ਸਾਨੂੰ ਸੈਲਰੀ ਵੀ ਮਿਲੇ, ਕੋਈ ਗਿਆਨ ਵੀ, ਸਿੱਖਿਆ ਵੀ ਮਿਲੇ, ਕੰਮ ਵੀ ਆ ਜਾਏ, ਤਾਂ ਮੀਨਸ ਉਹਦੇ 'ਚੋਂ ਹੋਰ ਕੀ ਚੰਗਾ ਹੋ ਸਕਦਾ ਹੈ। ਇੱਕ ਸਾਡੀ ਥੋੜ੍ਹੀ ਸੁਸਾਇਟੀ 'ਚ ਆਸ-ਪਾਸ ਰਿਸਪੈਕਟ ਵੀ ਬਣ ਜਾਏਗੀ। ਇੱਕ ਹੁਣ ਤੁਸੀਂ ਇਹ ਗੱਲ ਜੇ ਦੱਸੀ ਜਾਵੇ ਟਾਈਮ 'ਤੇ, ਜਦੋਂ ਜਿਹੜੇ ਬੱਚੇ ਗ੍ਰੈਜੂਏਟਸ ਹੁੰਦੇ ਨੇ ਜਾਂ ਜਿਹੜੇ ਬੈਚਲਰ ਡਿਗਰੀ ਕਲੀਅਰ ਕਰਦੇ ਨੇ,
ਤੇ ਉਸ ਟਾਈਮ ਉਹ ਸਮਝ ਜਾਂਦੇ ਨੇ ਕਿ ਹਾਂ ਕਿ ਮੀਨਸ ਸਾਨੂੰ ਇਸ ਤਰ੍ਹਾਂ ਦੇਖਣਾ ਚਾਹੀਦਾ ਕਿ ਜੇ ਅਸੀਂ ਜੋਬ ਕਰੀਏ ਤਾਂ ਸਾਡੀ ਇੱਕ ਆਸ-ਪਾਸ ਲੋਕਾਂ ਦੇ ਨਜ਼ਰ 'ਚ ਰਿਸਪੈਕਟ ਬਣ ਜਾਏਗੀ। ਤੇ ਫਿਰ ਉਹ ਬੱਚੇ ਸਮਝ ਜਾਂਦੇ ਨੇ। ਨਹੀਂ ਤਾਂ ਉਹ ਜੇ ਕੋਈ ਨਾ ਉਹਨਾਂ ਨੂੰ ਕਹੇ ਤਾਂ ਉਹ ਗੇਮਿੰਗ ਜ਼ਿਆਦਾ ਟਾਈਮ ਉਹ ਵਧੀਆ ਜੋਬਸ ਵਿੱਚ ਹੀ ਸਰਚ ਕਰਦੇ ਨੇ। ਜੇ ਮੰਨ ਲਓ ਕਿ ਉਹਨਾਂ ਨੂੰ 10-12 ਹਜ਼ਾਰ ਦੇ ਰਿਹਾ, ਉਹਨਾਂ ਨੇ ਉਹ ਜੁਆਇਨ ਨਹੀਂ ਕਰਦੇ ਜੇ ਘੱਟ ਹੈ। ਸਾਨੂੰ ਤਾਂ ਇੰਨੀ ਜੋਬ ਚਾਹੀਦੀ ਆ, ਸਾਨੂੰ 50,000 ਚਾਹੀਦਾ, 60 ਚਾਹੀਦਾ। ਅਤੇ ਆਖਿਰਕਾਰ ਉਹ ਮੀਨਸ ਟਾਈਮ ਨਿਕਲਦਾ ਜਾਂਦਾ, ਨਿਕਲਦਾ ਜਾਂਦਾ, ਨਿਕਲਦਾ ਜਾਂਦਾ ਅਤੇ ਫਿਰ ਆਖਿਰ ਦੇ ਵਿੱਚ ਜੋ ਆਪਣੇ ਮੀਨਸ ਸਾਡੇ ਕੋਲ ਬਚਦਾ ਉਹ ਟੈਨਸ਼ਨ ਅਤੇ ਡਿਪਰੈਸ਼ਨ। ਪਰ ਜੇ ਆਪਾਂ ਉਹਨਾਂ ਨੂੰ ਸਮਝਾ ਦਈਏ ਕਿ ਜੋ ਜੋਬ ਮਿਲਦੀ ਹੈ ਉਹੀ ਕਰੋ, ਉਹਦੇ 'ਚ ਐਕਸਪੀਰੀਅੰਸ ਵੀ ਤੁਹਾਨੂੰ ਗੇਨ ਹੋਏਗਾ ਅਤੇ ਉਹ ਇੱਕ ਜਿਹੜਾ ਗਰੀਡ ਆ, ਲਾਲਚ ਆ, ਉਹ ਚੰਗੇ ਤਰੀਕੇ ਨਾਲ ਉਹਨਾਂ ਦੇ ਵਿੱਚ ਕੰਮ ਕਰੇਗਾ। ਹੁਣ ਲਾਲਚ ਉੱਥੇ ਇਹੀ ਹੋਏਗਾ ਕਿ ਸਾਡਾ ਜਿਹੜਾ ਸੁਸਾਇਟੀ 'ਚ ਥੋੜ੍ਹਾ ਜਿਹਾ ਮਾਨ ਸਨਮਾਨ ਬਣ ਜਾਏਗਾ ਅਤੇ ਉਹ ਬੱਚੇ ਸਮਝ ਜਾਂਦੇ ਨੇ ਜੇ ਉਹਨਾਂ ਨੂੰ ਇੱਦਾਂ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਇੱਦਾਂ ਦੱਸਿਆ ਜਾਏ। ਅਤੇ ਇਸ ਤਰੀਕੇ ਨਾਲ ਜਿਹੜਾ ਲਾਲਚ ਹੈ ਉਹ ਇਸ ਤਰੀਕੇ ਨਾਲ ਕੰਮ ਕਰਦਾ ਹੈ ਕਿ ਜੇ ਅਸੀਂ ਦੇਖੀਏ ਕਿ ਕਿਸ ਤਰੀਕੇ ਨਾਲ ਗੱਲ ਸਮਝਾਈ ਜਾਵੇ, ਜਿਹੜਾ ਇੱਕ ਉਹਨਾਂ ਦੇ ਮਨ 'ਚ ਗਰੀਡ ਇਸ ਤਰ੍ਹਾਂ ਦੀ ਕ੍ਰੀਏਟ ਹੋਵੇ ਜਿਸ ਨਾਲ ਉਹਨਾਂ ਨੂੰ ਚੰਗਾ ਰਸਤਾ ਵੀ ਮਿਲ ਜਾਏ ਅਤੇ ਚੰਗਾ ਫਿਊਚਰ ਵੀ ਬਣੇ ਅਤੇ ਕਿਸੇ ਦਾ ਕੋਈ ਲੋਸ ਵੀ ਨਾ ਹੋਵੇ ਅਤੇ ਉਹਨਾਂ ਦਾ ਜਿਹੜਾ ਰਿਕਾਰਡ ਵੀ ਸੁਸਾਇਟੀ 'ਚ ਵਧੀਆ ਰਹੇ। ਅਤੇ ਇਸ ਤਰੀਕੇ ਨਾਲ ਗਰੀਡ ਦਾ ਆਪਾਂ ਇਸ ਤਰੀਕੇ ਨਾਲ ਇਹ ਆਈਡੀਆ ਆਪਾਂ ਅੱਜ ਗੱਲ ਕੀਤੀ। ਅਤੇ ਨੈਕਸਟ ਜੇ ਗੱਲ ਕਰੀਏ ਆਪਾਂ ਨੈਕਸਟ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਅਟੈਚਮੈਂਟਸ ਹੁੰਦੀਆਂ ਨੇ ਸਾਡੀਆਂ, ਜੋ ਅਟੈਚਮੈਂਟਸ ਨੇ ਸਾਡੀਆਂ ਉਹ ਵੀ ਲਾਈਫ 'ਚ ਰੋਲ ਕਾਫੀ ਪਲੇ ਕਰਦੀਆਂ ਨੇ। ਉਹ ਜੇ ਕੀ ਦਾ ਰੋਲ ਪਲੇ ਕਰਦੀਆਂ ਨੇ, ਉਹ ਕੀ ਦਾ ਜਿਸ ਤਰ੍ਹਾਂ ਤੁਸੀਂ ਦੇਖ ਲਓ, ਜਿਸ ਤਰ੍ਹਾਂ ਇੱਕ ਗਰੀਡ ਹੈ, ਗਰੀਡ ਦੇ ਜ਼ਰੀਏ ਆਪਾਂ ਕਿਸੇ ਦੀ ਪਰਸਨੈਲਿਟੀ ਖਰਾਬ ਵੀ ਹੋ ਸਕਦੀ ਹੈ, ਠੀਕ ਵੀ ਹੋ ਸਕਦੀ ਹੈ। ਐਂਗਰ ਹੈ, ਐਂਗਰ ਦੇ ਜ਼ਰੀਏ ਕਿਸੇ ਦੀ ਪਰਸਨੈਲਿਟੀ ਇੱਕਦਮ ਖਰਾਬ ਵੀ ਹੋ ਸਕਦੀ ਹੈ, ਠੀਕ ਵੀ ਹੋ ਸਕਦੀ ਹੈ। ਇਸ ਤਰ੍ਹਾਂ ਅਟੈਚਮੈਂਟਸ ਜਿਹੜੀਆਂ ਹੁੰਦੀਆਂ ਨੇ ਇਹਨਾਂ ਦੇ ਨਾਲ ਵੀ ਸਾਡੀ ਪਰਸਨੈਲਿਟੀ ਆ ਉਹ ਇੱਕਦਮ ਮੀਨਸ ਡਾਊਨ ਵੀ ਹੋ ਸਕਦੀ ਹੈ ਅਤੇ ਅਪ ਵੀ ਹੋ ਸਕਦੀ ਹੈ। ਇਸ ਤਰੀਕੇ ਨਾਲ ਜਿਹੜੀਆਂ ਅਟੈਚਮੈਂਟਸ ਦਾ ਬਹੁਤ ਸਾਨੂੰ ਧਿਆਨ ਰੱਖਣਾ ਪੈਂਦਾ ਕਿ ਕਿੱਥੇ ਅਸੀਂ ਅਟੈਚਡ ਰਹਿਣਾ ਇਮੋਸ਼ਨਲੀ। ਜਿਹੜੀਆਂ ਆਪਾਂ ਇਮੋਸ਼ਨਲੀ ਜਿਹੜੇ ਅਟੈਚਡ ਹੁੰਦੇ ਹਾਂ ਲੋਕਾਂ ਦੇ ਨਾਲ, ਕਿ ਆਪਾਂ ਉਹਨਾਂ ਦੇ ਬਾਰੇ ਹੈਲਪ ਦੇ ਬਾਰੇ ਸੋਚਦੇ ਹਾਂ, ਉਹਨਾਂ ਦੇ ਨਾਲ ਖੜ੍ਹਦੇ ਹਾਂ, ਆਉਂਦੇ ਜਾਂਦੇ ਹਾਂ। ਉਹ ਜਿਹੜੀਆਂ ਅਟੈਚਮੈਂਟਸ ਨੇ ਉਹ ਮੀਨਸ ਕਾਫੀ ਰੋਲ ਪਲੇ ਕਰਦੀਆਂ ਨੇ। ਜੇ ਮੰਨ ਲਓ ਕੋਈ ਬੰਦਾ ਕੋਈ ਵਧੀਆ ਜੋਬ ਕਰ ਰਿਹਾ, ਮੰਨ ਲਓ ਕਿਸੇ ਵਧੀਆ ਫਰਮ ਦੇ ਵਿੱਚ ਜਾਂ ਕਿਤੇ ਬਿਜ਼ਨਸ 'ਚ ਉਹਦੇ ਕੋਲ ਮੈਨੇਜਰ ਦੀ ਪੋਸਟ ਹੈ ਅਤੇ ਉਹਦੀ ਸੈਲਰੀ ਵੀ ਹੈ 70,000, ਤੁਸੀਂ ਐਗਜ਼ਾਮਪਲ ਲੈ ਲਓ ਕਿ ਸੈਲਰੀ ਹੈ। ਪਰ ਜੇ ਉਹਦੇ ਜਿਹੜੇ ਇਮੋਸ਼ਨਲ ਅਟੈਚਮੈਂਟਸ ਆ ਮੀਨਸ ਜੇ ਕਿਸਮਤ ਦੇ ਨਾਲ ਉਹਨਾਂ ਲੋਕਾਂ ਦੇ ਨਾਲ ਬਣ ਗਈਆਂ ਅਤੇ ਜਿਹੜੇ ਮੀਨਸ ਡਾਊਨ ਕਰਨ ਵਾਲੇ ਨੇ ਪਰ ਉਹਨਾਂ ਨੂੰ ਇਹ ਗੱਲ ਦਾ ਗਿਆਨ ਨਹੀਂ, ਅਤੇ ਉਹ ਕੀ ਕਰਦੇ ਨੇ ਹੌਲੀ ਹੌਲੀ ਬੰਦੇ ਨੂੰ ਡਾਊਨ ਕਰ ਦਿੰਦੇ ਨੇ ਅਤੇ ਬੰਦਾ ਮੈਨੇਜਰ ਜੋਗਾ ਵੀ ਨਹੀਂ ਰਹਿੰਦਾ ਅਤੇ ਹੋਰ ਕਿਸੇ ਜੋਬ ਨਹੀਂ ਫਿਰ ਬੰਦੇ ਤੋਂ ਕੀਤੀ ਜਾਂਦੀ। ਅਤੇ ਕਿਉਂਕਿ ਫਿਰ ਐਂਡ 'ਤੇ ਸਟਰੈਸ ਅਤੇ ਡਿਪਰੈਸ਼ਨ ਹੀ ਹੱਥ ਜਾਂਦਾ। ਇਸ ਤਰੀਕੇ ਨਾਲ ਜਿਹੜੇ ਇਮੋਸ਼ਨਲ ਅਟੈਚਮੈਂਟਸ ਨੇ ਜਿੱਦਾਂ ਫਰੈਂਡ ਸਰਕਲ ਆ, ਫਰੈਂਡ ਸਰਕਲ ਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਯੰਗਸਟਰਸ ਨੇ 18-20 ਸਾਲ ਦੇ, ਉਹਨਾਂ ਵਿੱਚ ਅਟੈਚਮੈਂਟਸ ਹੁੰਦੀਆਂ ਨੇ, ਇਮੋਸ਼ਨਲ ਅਟੈਚਮੈਂਟ ਹੁੰਦੀਆਂ ਨੇ। ਉਹ ਇਹ ਕੀ ਕਰਦੇ ਨੇ, ਇੱਕ ਦੂਜੇ ਦੇ ਨਾਲ ਰਹਿੰਦੇ ਨੇ। ਜਿਸ ਤਰ੍ਹਾਂ ਕੋਈ ਮੀਨਸ 5-6 ਜਿਹੜੇ ਫਰੈਂਡਸ ਸਰਕਲ ਨੇ ਜਾਂ 7-8 ਨੇ, ਉਹ ਇੱਦਾਂ ਘੁੰਮਣ ਫਿਰਨ ਜਾਂਦੇ ਨੇ। ਉਹਨਾਂ ਦਾ ਸ਼ਾਮ ਨੂੰ ਉਹਨਾਂ ਦਾ ਮਿਲਣਾ ਹੀ ਹੁੰਦਾ ਕਿਉਂਕਿ ਜੇ ਇਮੋਸ਼ਨਲ ਅਟੈਚਮੈਂਟ ਹੁੰਦੀ ਹੈ ਅਤੇ ਉੱਥੇ ਬੰਦਾ ਮੀਨਸ ਜਲਦੀ ਇੱਕ ਦੂਜੇ ਤੋਂ ਉਹ ਲੜਦੇ ਨਹੀਂ, ਮੀਨਸ ਉਹ ਇੱਕ ਦੂਜੇ ਦੇ ਨਾਲ ਚੱਲਣਾ ਸ਼ੁਰੂ ਕਰ ਦਿੰਦੇ ਨੇ। ਇੱਕ ਦੂਜੇ ਦੇ ਜਿਹੜੇ ਫੈਸਲੇ ਨੇ ਉਹ ਮੰਨਣ ਲੱਗ ਪੈਂਦੇ ਨੇ। ਮੀਨਸ ਉਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਮੀਨਸ ਜੇ 5-6 ਮੀਨਸ ਫਰੈਂਡਸ ਨੇ ਉਹਨਾਂ ਦੇ ਵਿੱਚੋਂ ਜੇ ਮੀਨਸ ਤੁਸੀਂ ਕਹਿ ਲਓ ਕਿ ਇਹ 2-3 ਫਰੈਂਡਸ ਵੀ ਜਿਹੜੇ ਨੇ ਉਹ ਥੋੜ੍ਹੇ ਜਿਹੇ ਕਹਿ ਲਓ ਕਿ ਸੁਸਾਇਟੀ ਦੇ ਹਿਸਾਬ ਨਾਲ ਨਹੀਂ ਹੈਗੇ, ਜਾਂ ਤੁਸੀਂ ਕਹਿ ਲਓ ਉਹ ਮੀਨਸ ਉਹ ਕ੍ਰਾਈਮ ਵੱਲ ਨੇ। ਅਤੇ ਕ੍ਰਾਈਮ ਵੱਲ ਨੇ ਜੇ ਫਿਰ ਕੀ ਹੋਏਗਾ ਕਿ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਨੇ 4 ਜਾਣੇ ਜਾਂ 5 ਜਾਣੇ ਹੋਰ, ਅਤੇ ਉਹ ਵੀ ਮੀਨਸ ਇਮੋਸ਼ਨਲੀ ਅਟੈਚਡ ਉਹਨਾਂ ਦੇ ਨਾਲ ਨੇ, ਬੈਠਦੇ ਉੱਠਦੇ ਨੇ। ਉਹ ਵੀ 2-2.5 ਸਾਲ 3 ਸਾਲ ਦੇ ਵਿੱਚ ਉਹਨਾਂ ਦੇ ਨਾਲ ਮਿਕਸਅਪ ਹੋ ਜਾਣਗੇ ਅਤੇ ਉਹਨਾਂ ਦਾ ਜਿਹੜੀ ਇਮੋਸ਼ਨਲ ਅਟੈਚਮੈਂਟ ਸੀ ਉਹਨਾਂ ਨੂੰ ਮੀਨਸ ਕ੍ਰਾਈਮ 'ਚ ਲੈ ਜਾਣਗੇ। ਅਤੇ ਉਹਨਾਂ ਦੀ ਲਾਈਫ ਹੈ ਜਿਹੜੀ ਫਿਰ ਇਹੀ ਮੀਨਸ ਜੋ ਵੀ ਇੱਕ ਕ੍ਰਿਮੀਨਲ ਦੀ ਹੁੰਦੀ ਹੈ, ਭੱਜ ਦੌੜ, ਜੇਲ੍ਹਾਂ ਅਤੇ ਸਾਰਾ ਜੋ ਜੋਬਸ ਵਗੈਰਾ ਦਾ ਫਿਰ ਕੀ ਉਹਨਾਂ ਨੇ ਕਰਨੀਆਂ, ਕਿਉਂਕਿ ਜੋ ਉਹ ਇੱਕ ਵਾਈਲਡ ਬੰਦਾ ਬਣ ਜਾਂਦਾ। ਜਦੋਂ ਦਿਮਾਗ ਇੱਕ ਵਾਈਲਡ ਹੋ ਜਾਏ ਅਤੇ ਉਹ ਫਿਰ ਲੋਕ ਜੋਬਸ ਵਗੈਰਾ ਵੀ ਨਹੀਂ ਕਰ ਪਾਉਂਦੇ। ਇਸ ਕਰਕੇ ਇਮੋਸ਼ਨਲ ਅਟੈਚਮੈਂਟਸ ਉਹਨਾਂ ਨਾਲ ਹੀ ਰੱਖੋ। ਅਤੇ ਜਿਹੜੇ ਬੰਦੇ ਐਜੂਕੇਟਡ ਨੇ, ਸਮਝਦਾਰ ਨੇ,
ਕੋਈ ਮੀਨਸ ਰੋਂਗ ਸਾਈਡ 'ਤੇ ਨਹੀਂ ਜਾਂਦੇ, ਇੱਕ ਜ਼ਿੰਮੇਦਾਰੀ ਨਾਲ ਸਮਾਜ 'ਚ ਰਹਿੰਦੇ ਨੇ। ਇਸ ਕਰਕੇ ਜਿਹੜੇ ਯੰਗਸਟਰਸ ਨੇ ਫਿਰ ਹੀ ਉਹਨਾਂ ਦੀ ਕੋਈ ਪ੍ਰੋਗਰੈਸ ਅੱਗੇ ਹੋਏਗੀ। ਹੁਣ ਪ੍ਰੋਗਰੈਸ ਤਾਂ ਦੇਖੋ ਸਾਰੀ ਲਾਈਫ ਹੋਈ ਜਾਂਦੀ। ਹੁਣ ਯੰਗਸਟਰ ਨੂੰ ਇਹ ਗੱਲ ਨਹੀਂ ਪਤਾ ਹੁੰਦੀ ਕਿ ਜਿਹੜੀ ਪ੍ਰੋਗਰੈਸ ਸਾਡੀ ਸਾਰੀ ਲਾਈਫ ਹੁੰਦੀ। ਹੁਣ ਯੰਗਸਟਰ ਦੇ ਬ੍ਰੇਨ ਦੇ ਵਿੱਚ ਸਿਰਫ ਇੱਕ ਗੱਲ ਹੁੰਦੀ ਹੈ ਕਿ ਜਦੋਂ ਉਹਨਾਂ ਨੇ ਚੀਜ਼ਾਂ ਦੇਖ ਲਈਆਂ ਅਤੇ ਉਹਨਾਂ ਨੂੰ ਫਟਾਫਟ ਮਿਲ ਜਾਣ, ਬਸ। ਉਹ ਸਾਰੇ ਯੰਗਸਟਰ ਇਸ ਤਰ੍ਹਾਂ ਹੀ ਹੁੰਦੇ ਨੇ ਜਿਹੜੇ ਵੀ 20-21-22 ਸਾਲ ਵਾਲੇ ਨੇ। ਉਹ ਫਟਾਫਟ ਕਹਿੰਦੇ ਨੇ ਫਟਾਫਟ ਪ੍ਰੋਗਰੈਸ ਹੋ ਜਾਏ। ਉਹਨਾਂ ਦਾ ਇੰਨਾ ਸੋਚਣ ਦਾ ਜਿਹੜਾ ਲੈਵਲ ਨਹੀਂ ਹੁੰਦਾ ਕਿ ਜਿਹੜੀ ਪਹਿਲਾਂ ਤੁਸੀਂ ਇੱਕ ਪੌੜੀ ਚੜ੍ਹੋਗੇ, ਫਿਰ ਦੂਸਰੀ ਚੜ੍ਹੋਗੇ, ਫਿਰ ਤੀਸਰੀ ਚੜ੍ਹੋਗੇ, ਫਿਰ ਜਾ ਕੇ ਤੁਸੀਂ ਰੂਫ 'ਤੇ ਪਹੁੰਚੋਗੇ। ਕਿ ਮੀਨਸ ਇਹ ਤਾਂ ਨਹੀਂ ਗਾ ਕਿ ਤੁਸੀਂ ਮੀਨਸ ਗਰਾਊਂਡ 'ਤੇ ਖੜ੍ਹੇ ਆ ਅਤੇ ਸਿੱਧਾ ਜੰਪ ਕਰਕੇ ਤੁਸੀਂ ਰੂਫ 'ਤੇ ਪਹੁੰਚ ਨਹੀਂ ਸਕਦੇ। ਪਰ ਉਹਨਾਂ ਨੂੰ ਨਹੀਂ ਇਹ ਚੀਜ਼ਾਂ ਹੁੰਦਾ ਕਿਉਂਕਿ ਉਹਨਾਂ 'ਚ ਜੋਸ਼ ਹੁੰਦਾ ਹੈ ਕਿ ਨਵੀਂ ਲਾਈਫ ਹੁੰਦੀ ਹੈ ਅਤੇ ਨਵਾਂ ਸਭ ਕੁਝ ਉਹਨਾਂ ਨੇ ਦੇਖਿਆ ਹੁੰਦਾ। ਉਹਨਾਂ ਦੇ ਮਨ 'ਚ ਇਹੀ ਹੁੰਦਾ ਹੈ ਕਿ ਮੀਨਸ ਇੱਕ ਸਿੱਧਾ ਆਪਾਂ ਗਰਾਊਂਡ ਤੋਂ ਜੰਪ ਕਰਕੇ ਰੂਫ 'ਤੇ ਪਹੁੰਚ ਜਾਈਏ। ਇਹਨਾਂ ਚੀਜ਼ਾਂ ਦਾ ਜਿਹੜਾ ਫਾਇਦਾ ਫਿਰ ਮੀਨਸ ਉਹ ਲੋਕ ਉਠਾਉਂਦੇ ਨੇ ਜਿਨ੍ਹਾਂ ਨੂੰ ਉਹ ਲੋਕਾਂ ਨੂੰ ਯੂਜ਼ ਕਰਨਾ ਹੁੰਦਾ ਹੈ। ਉਹ ਲੋਕਾਂ ਨੂੰ ਯੂਜ਼ ਵੀ ਕਰਦੇ ਨੇ, ਯੰਗਸਟਰਸ ਨੂੰ ਆਪਣਾ ਫਾਇਦਾ ਵੀ ਚੱਕ ਲੈਂਦੇ ਨੇ ਅਤੇ ਮੀਨਸ ਅਤੇ ਉਸ ਤੋਂ ਬਾਅਦ ਯੰਗਸਟਰ ਤਾਂ ਫਿਰ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇ। ਉਹਨਾਂ ਦੀ ਲਾਈਫ ਤਾਂ ਫਿਰ ਖਰਾਬ ਹੀ ਹੁੰਦੀ ਹੈ, ਡਾਊਨ ਹੀ ਹੁੰਦੀ ਹੈ। ਇਸ ਕਰਕੇ ਜੇ ਆਪਾਂ ਯੰਗਸਟਰਸ ਨੂੰ ਇੱਦਾਂ ਥੋੜ੍ਹਾ ਜਿਹਾ ਗਾਈਡ ਕਰੀਏ ਕਿ ਜਿਹੜੀ ਪ੍ਰੋਗਰੈਸ ਹੈ, ਅੱਜ ਜੇ ਕੋਈ ਵੀ ਤੁਸੀਂ ਇੱਕ ਛੋਟਾ ਜਿਹਾ ਕੰਮ ਵੀ ਕਰ ਲਿਆ, ਚੱਲ ਮੰਨ ਲਓ ਜੇ ਆਪਾਂ ਘੱਟ ਤੋਂ ਘੱਟ ਜਿਨ੍ਹਾਂ ਕੋਲ ਪੈਸੇ ਨੇ ਉਹਨਾਂ ਦੀ ਵੀ ਜੇ ਗੱਲ ਕਰੀਏ, ਜੋ ਕਹਿੰਦੇ ਨੇ ਸਾਡੇ ਕੋਲ ਕੁਛ ਨਹੀਂ, ਕੰਮ ਕੀ ਕਰੀਏ, ਉਸ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਹੋਲਸੇਲ ਦਾ ਤੁਸੀਂ ਦੱਸ ਸਕਦੇ ਯੰਗਸਟਰ ਨੂੰ ਤੁਹਾਡੇ ਆਸ-ਪਾਸ ਨੇ ਕਿ ਹੋਲਸੇਲ ਮਾਰਕੀਟ ਹੁੰਦੀਆਂ ਨੇ। ਜੇ ਹੋਲਸੇਲ ਮਾਰਕੀਟ ਦੇ ਵਿੱਚੋਂ ਤੁਸੀਂ ਉੱਥੋਂ ਕੋਈ ਵੀ ਸਮਾਨ ਪਰਚੇਜ਼ ਕਰ ਸਕਦੇ ਆ। ਉੱਥੇ ਦੇਖੋ ਇਲੈਕਟ੍ਰੋਨਿਕਸ ਦਾ ਸਮਾਨ ਵੀ ਤੁਹਾਨੂੰ ਹੋਲਸੇਲ 'ਚ ਮਿਲ ਜਾਏਗਾ। ਜਿਹੜੇ ਕਲੋਥਸ ਨੇ ਇਹ ਵੀ ਹੋਲਸੇਲ 'ਚ ਮਿਲ ਜਾਣਗੇ। ਜਿਹੜੇ ਮੀਨਸ ਆਪਣੇ ਅਡੋਲਸੈਂਟਸ ਦੇ ਕਲੋਥਸ ਨੇ, ਜਿਹੜੇ 10-12 ਸਾਲ ਦੇ ਬੱਚੇ, ਉਹਨਾਂ ਦੇ ਵੀ ਮਿਲ ਜਾਂਦੇ ਨੇ। ਮੀਨਸ ਜਿੰਨਾ ਵੀ ਆਪਾਂ ਸਮਾਨ ਯੂਜ਼ ਕਰਦੇ ਨਾ ਆਸ-ਪਾਸ ਆਪਣੇ, ਉਹ ਸਾਰਾ ਸਾਨੂੰ ਹੋਲਸੇਲ 'ਚੋਂ ਮਿਲ ਜਾਂਦਾ। ਅਤੇ ਜਿਹੜੇ ਹੁਣ ਯੰਗਸਟਰ ਮੀਨਸ ਪੜ੍ਹੇ ਨਹੀਂ ਹੁੰਦੇ, ਉਹਨਾਂ ਨੂੰ ਹੌਸਲਾ ਥੋੜ੍ਹਾ ਉਹਨਾਂ ਦਾ ਢਹਿ ਜਾਂਦਾ ਕਿ ਜਦੋਂ ਅਸੀਂ ਪੜ੍ਹੇ ਨਹੀਂ ਤਾਂ ਕੰਮ ਕੀ ਕਰੀਏ। ਅਤੇ ਉਹਨਾਂ ਨੂੰ ਤੁਸੀਂ ਇਹ ਗੱਲ ਦੱਸ ਸਕਦੇ ਹੋ ਕਿ ਅੱਜ ਤੁਸੀਂ ਜੇ ਤੇਰੇ ਕੋਲ 5000 ਵੀ ਜੇਬ 'ਚ ਹੈ ਅਤੇ 5000 ਦਾ ਤੂੰ ਉੱਥੋਂ ਕੋਈ ਹੋਲਸੇਲ ਤੋਂ ਕੁਛ ਇੱਦਾਂ ਬਲਕ 'ਚ ਕੋਈ ਪ੍ਰੋਡਕਟ ਲੈ ਆਓ, ਜੋ ਵੀ ਚੰਗਾ ਲੱਗਦਾ, ਜੋ ਤੁਹਾਨੂੰ ਲੱਗਦਾ ਕਿ ਤੁਸੀਂ ਸੇਲ ਕਰ ਸਕਦੇ ਆ, ਜਿੱਥੇ ਤੁਹਾਡੀ ਅਟੈਚਮੈਂਟਸ ਜ਼ਿਆਦੀਆਂ ਨੇ ਜਿਹੜੇ ਲੋਕਾਂ ਨਾਲ, ਅਤੇ ਉਹ ਤੁਸੀਂ ਲਿਆਓ ਅਤੇ ਤੁਹਾਨੂੰ ਆਪੇ ਹੌਲੀ ਹੌਲੀ ਜਦੋਂ ਤੁਸੀਂ ਉਹਨੂੰ ਸੇਲ ਕਰੋਗੇ, ਸੈੱਲ ਕਰੋਗੇ ਅਤੇ ਆਪਣੇ ਆਪ ਤੁਹਾਡਾ ਐਕਸਪੀਰੀਅੰਸ ਬਣੇਗਾ। ਅਤੇ ਅੱਜ ਸੇਲ ਕਰੋਗੇ, ਕੋਈ ਸਾਲ ਨੂੰ 2 ਸਾਲ ਨੂੰ ਤੁਹਾਡੀ ਸ਼ੌਪ ਬਣੇਗੀ। ਹੌਲੀ ਹੌਲੀ 5 ਸਾਲ 10 ਸਾਲ ਨੂੰ ਕਿ ਮੀਨਸ ਉਸ ਤੋਂ ਜ਼ਿਆਦਾ ਵੱਡਾ ਕਾਰੋਬਾਰ ਹੋਏਗਾ। ਇਸ ਤਰੀਕੇ ਨਾਲ ਲਾਈਫ ਲੱਗ ਜਾਂਦੀ ਹੈ ਸਾਨੂੰ ਮੀਨਸ ਪ੍ਰੋਗਰੈਸ ਕਰਨ ਵਾਸਤੇ। ਜੇ ਅਸੀਂ ਪ੍ਰੋਗਰੈਸ ਕਰਨਾ ਚਾਹੁੰਦੇ ਲਾਈਫ 'ਚ, ਇੱਕਦਮ ਨਹੀਂ ਕਿਸੇ ਬੰਦੇ ਨੇ ਇਸ ਧਰਤੀ 'ਤੇ ਆ ਕੇ ਇੱਕਦਮ ਨਹੀਂ ਪ੍ਰੋਗਰੈਸ ਕੀਤੀ। ਜੇ ਕਹੀਏ ਕਿ ਉਹ 20 ਸਾਲ ਦਾ ਹੋਇਆ, ਉਸ ਤੋਂ ਬਾਅਦ ਸਿੱਧਾ ਹੀ ਉਹਨੇ ਕੋਈ ਮਾਲ ਖਰੀਦ ਲਿਆ, ਮਾਲ ਖਰੀਦ ਕੇ ਉਹ ਰਿਚ ਹੋ ਗਿਆ। ਇਸ ਤਰ੍ਹਾਂ ਨਹੀਂ ਹੈ। ਕੋਈ ਬੰਦਾ ਆਇਆ, ਉਹਨੇ ਸਿੱਧੀ ਹੀ ਇੱਕ ਬਹੁਤ ਵੱਡੀ ਪ੍ਰਾਈਵੇਟ ਕੰਪਨੀ ਖਰੀਦ ਲਈ ਅਤੇ ਉਹ ਰਿਚ ਹੋ ਗਿਆ। ਇਸ ਤਰ੍ਹਾਂ ਨਹੀਂ, ਸਭ ਨੇ ਸਟੈਪ ਵਾਈਜ਼ ਹੀ ਚੱਲੇ ਨੇ, ਕਿਉਂਕਿ ਸਟੈਪ ਵਾਈਜ਼ ਚੱਲ ਕੇ ਹੀ ਸਾਨੂੰ ਨੌਲੇਜ ਮਿਲਦੀ ਹੈ। ਜੇ ਮੰਨ ਲਓ ਕਿਸੇ ਦਾ ਲੱਕ ਹੋਏ, ਕਿਸੇ ਨੂੰ ਕੋਈ ਫੈਕਟਰੀ ਦੇ ਦੇ, ਮੰਨ ਲਓ ਕੋਈ 22-23 ਸਾਲ ਦਾ ਬੱਚਾ, ਉਹ ਕਹਿੰਦੇ ਲਓ ਜੀ ਆਹ ਫੈਕਟਰੀ ਆ, ਇਹ ਅੱਜ ਤੋਂ ਬਾਅਦ ਤੁਹਾਡੀ, ਅਤੇ ਇਹਦੀ ਇਨਕਮ ਹੈਗੀ ਆ ਮਹੀਨੇ ਦੀ 1 ਲੱਖ। ਹੁਣ ਦੱਸੋ ਉਹ ਜਿਹੜਾ ਯੰਗਸਟਰ ਹੈ ਉਹ ਫੈਕਟਰੀ ਨੂੰ ਰਨ ਕਰ ਪਾਏਗਾ? ਕਿਉਂਕਿ ਫੈਕਟਰੀ 'ਚ ਤਾਂ ਲੇਬਰਰਸ ਨੇ, ਉਹਨਾਂ ਨਾਲ ਗੱਲਬਾਤ ਕਰਨੀ, ਉਹਦਾ ਐਕਸਪੀਰੀਅੰਸ ਚਾਹੀਦਾ। ਜਿਹੜੇ ਪ੍ਰੋਡਕਟਸ ਨੇ ਉਹ ਕਿਹੜੇ ਬਣਾਉਣੇ ਨੇ, ਉਹਨਾਂ ਐਕਸਪੀਰੀਅੰਸ ਚਾਹੀਦਾ। ਉਹ ਵੇਚਣੇ ਕਿੱਥੇ ਨੇ, ਮਾਰਕੀਟਿੰਗ ਕਿੱਥੇ ਹੋਏਗੀ, ਉਹਦਾ ਐਕਸਪੀਰੀਅੰਸ ਚਾਹੀਦਾ। ਸਾਰਾ ਕੁਛ ਸਟੱਡੀ ਕਰਕੇ ਫਿਰ ਜਾ ਕੇ ਐਂਡ 'ਤੇ ਜਾ ਕੇ ਪੈਸੇ ਜਿਹੜੇ ਆਪਾਂ ਅਰਨ ਕਰਦੇ ਹਾਂ। ਇਸ ਤਰ੍ਹਾਂ ਸਾਰੇ ਬਿਜ਼ਨਸ ਇਸ ਤਰ੍ਹਾਂ ਹੀ ਹੁੰਦੇ ਨੇ। ਉਹਦੇ ਵਿੱਚ ਸਭ ਬਿਜ਼ਨਸ 'ਚ ਕੰਮ ਕਰਨਾ ਪੈਂਦਾ। ਕੰਮ ਤੋਂ ਬਿਨਾਂ ਜਿਹੜਾ ਪੈਸਾ ਨਹੀਂ ਹੁੰਦਾ ਆਪਾਂ ਨੂੰ। ਇਹ ਜਦੋਂ ਆਪਣੀ ਇਹ ਯੰਗਸਟਰ ਆਪਾਂ, ਸਾਨੂੰ ਇਸ ਤਰ੍ਹਾਂ ਫੈਕਟਰੀਜ਼ ਦੂਰੋਂ ਚੰਗੀਆਂ ਲੱਗਦੀਆਂ ਨੇ। ਇੱਕ ਮੋਲ ਹੈ, ਮੋਲ ਸਾਨੂੰ ਦੂਰੋਂ ਚੰਗਾ ਲੱਗੇਗਾ ਕਿ ਬੜੀ ਵੱਡੀ ਬਿਲਡਿੰਗ ਹੈ ਅਤੇ ਇੰਨੀ ਅਰਨਿੰਗ ਹੈ। ਪਰ ਉਹ ਜਿਹੜੀ ਅਰਨਿੰਗ ਹੈ ਉਸ ਦੇ ਵਿੱਚ ਕੰਮ ਕਰਨਾ ਪਏਗਾ। ਕੀ ਕੰਮ ਕਰੀਏ ਜਿਸ ਨਾਲ ਇਨਕਮ ਹੋਏ, ਇਨਕਮ ਕਿਸ ਤਰੀਕੇ ਨਾਲ ਮੈਨੇਜਮੈਂਟ ਕਰੀਏ, ਕਿਸ ਨਾਲ ਸਾਨੂੰ ਬੋਲ ਚਾਲ ਪਤਾ ਹੋਣੀ ਚਾਹੀਦੀ ਆ, ਸਾਨੂੰ ਮਾਰਕੀਟ ਦੀ ਨੌਲੇਜ ਹੋਣੀ ਚਾਹੀਦੀ ਆ, ਸਾਨੂੰ ਕੁਆਲਿਟੀ ਦਾ ਪਤਾ ਹੋਣਾ ਚਾਹੀਦਾ। ਜੋ ਪ੍ਰੋਡਕਟ ਬਣਦਾ ਉਹ ਕਿਸ ਤਰ੍ਹਾਂ ਆਉਂਦਾ, ਉਹ ਆਉਂਦਾ ਲਾਈਫ ਦੇ ਨਾਲ। ਜੇ ਅੱਜ ਤੁਸੀਂ ਇੱਕ ਕੰਮ ਕਰਦੇ ਆ 5-6 ਹਜ਼ਾਰ ਤੋਂ, ਜੇ ਜਿਹਦੇ ਕੋਲ ਘੱਟ ਪੈਸੇ ਨੇ, ਅੱਜ ਤੁਹਾਨੂੰ ਉਸ ਪ੍ਰੋਡਕਟ ਦਾ ਪਤਾ ਲੱਗੇਗਾ। ਜਦੋਂ ਤੁਹਾਡਾ ਟਾਈਮ ਨਿਕਲੇਗਾ 2-4 ਸਾਲ 5 ਸਾਲ ਬਾਅਦ, ਜੇ ਤੁਸੀਂ ਧਿਆਨ ਨਾਲ ਕੰਮ ਕਰਦੇ ਆ, ਸੀਰੀਅਸ ਆ, ਅਤੇ ਤੁਸੀਂ ਉਸ ਪ੍ਰੋਡਕਟ ਦੇ ਵਿੱਚ ਮਾਸਟਰ ਹੋ ਜਾਓਗੇ।
ਉਸ ਪ੍ਰੋਡਕਟ ਦਾ ਜ਼ਿਆਦਾ ਤੁਸੀਂ ਬਿਜ਼ਨਸ ਕਰੋਗੇ। ਪਹਿਲਾਂ ਤੁਸੀਂ ਇੱਕ ਗਲੀ 'ਚ ਪ੍ਰੋਡਕਟ ਵੇਚਦੇ ਸੀ, ਫਿਰ ਤੁਸੀਂ ਉਹ ਪ੍ਰੋਡਕਟ ਇੱਕ ਸ਼ਹਿਰ 'ਚ ਵੇਚਣ ਲੱਗ ਜਾਓਗੇ, ਹੌਲੀ ਹੌਲੀ ਇੱਕ ਡਿਸਟ੍ਰਿਕਟ ਦੇ ਵਿੱਚ। ਇਸ ਤਰੀਕੇ ਨਾਲ ਇਹ ਜਿਹੜਾ ਐਕਸਪੀਰੀਅੰਸ ਹੁੰਦਾ, ਇਹਦੇ ਨਾਲ ਹੀ ਨੌਲੇਜ ਗੇਨ ਹੁੰਦੀ ਹੈ। ਜੇ ਕੋਈ ਤੁਹਾਨੂੰ ਇੱਕਦਮ ਕੋਈ ਕੁਛ ਦੇ ਵੀ ਦੇਵੇ ਤਾਂ ਉਹ ਤੁਸੀਂ ਹੈਂਡਲ ਨਹੀਂ ਕਰ ਸਕਦੇ। ਉਹਦਾ ਮੀਨਸ ਕੋਈ ਵੀ ਬਿਜ਼ਨਸ ਨਹੀਂ ਹੈਗਾ। ਤੁਹਾਨੂੰ ਕੋਈ ਦੇ ਦੇ ਬਿਜ਼ਨਸ, ਤੁਹਾਨੂੰ ਜੇ ਕੋਈ ਪੈਸਾ ਵੀ ਦੇ ਦੇ ਇੱਕਦਮ ਆ ਕੇ, ਮੰਨ ਲਓ ਕਿ ਕਿਸੇ ਨੇ 1 ਕਰੋੜ ਤੁਹਾਨੂੰ ਦਿੱਤਾ, ਹੁਣ 20 ਸਾਲ ਦੀ ਏਜ ਆ, ਕਿਸੇ ਨੇ 1 ਕਰੋੜ ਤੁਹਾਡੇ ਬੈਂਕ 'ਚ ਟ੍ਰਾਂਸਫਰ ਕਰਤਾ। ਹੁਣ 1 ਕਰੋੜ ਦੇ ਨਾਲ ਤੁਸੀਂ ਕੀ ਕਰੋਗੇ? ਹੁਣ ਤੁਹਾਨੂੰ ਤਾਂ ਪਤਾ ਨਹੀਂ। ਜਿਹੜਾ ਪੈਸਾ ਵਾ, ਇਸ ਨੂੰ ਵੀ ਮੈਨੇਜ ਕਰਨਾ ਪੈਂਦਾ। ਮੈਨੇਜਮੈਂਟ ਤੋਂ ਬਿਨਾਂ ਪੈਸਾ ਨਹੀਂ ਰਹਿੰਦਾ। ਜਿਹੜੇ ਹੁਣ ਤੁਹਾਡੇ ਆਸ-ਪਾਸ ਯੰਗ ਨੇ ਉਹਨਾਂ ਨੂੰ ਪਤਾ ਲੱਗੇਗਾ, ਫਿਰ ਕੀ ਕਰਨਗੇ ਯੰਗਸਟਰਸ? ਪੈਸੇ ਨੂੰ ਦੇਖ ਕੇ ਕੋਈ ਵੀ ਯੰਗਸਟਰ ਬਿਜ਼ਨਸ ਨਹੀਂ ਕਰਦਾ, ਉਹ ਘੁੰਮਣ ਫਿਰਨ ਨਹੀਂ ਜਾਣਗੇ। ਫਿਰ ਉਹ ਮੀਨਸ ਉਹਨਾਂ ਨੂੰ 5 ਸਟਾਰ ਹੋਟਲਸ ਦਾ ਪਤਾ ਲੱਗ ਜਾਏਗਾ, ਉੱਥੇ ਜਾਣਗੇ। 7 ਸਟਾਰ ਦਾ ਪਤਾ ਲੱਗ ਜਾਏਗਾ, ਉੱਥੇ ਜਾਣਗੇ। ਅਤੇ ਉਹ 5-6 ਸਾਲ ਦੇ ਵਿੱਚ 1 ਕਰੋੜ ਖਤਮ ਕਰ ਦੇਣਗੇ। 5-6 ਸਾਲ ਦੇ ਵਿੱਚ ਫਿਰ ਉੱਥੇ ਹੀ ਆ ਜਾਣਗੇ ਜਿੱਥੇ ਉਹ ਚੱਲੇ ਸੀ। ਕਿਉਂਕਿ ਉਹਦੇ ਵਿੱਚ ਐਕਸਪੀਰੀਅੰਸ ਦੀ ਲੋੜ ਪੈਂਦੀ ਹੈ। ਜਿਹੜਾ ਐਕਸਪੀਰੀਅੰਸ ਆ, ਮਾਈਂਡ 'ਚ ਨੌਲੇਜ ਆ, ਉਹ ਟਾਈਮ ਦੇ ਨਾਲ ਬਿਲਟ ਹੁੰਦੀ ਹੈ। ਸਟੇਬਿਲਿਟੀ ਜਿਹੜੀ ਆ ਟਾਈਮ ਦੇ ਨਾਲ ਸਾਡੇ ਬਿਲਟ ਹੁੰਦੀ ਆ। ਜੇ ਸਾਨੂੰ ਕੋਈ ਪੈਸਾ ਦੇ ਵੀ ਜਾਵੇ ਬਲਕ ਅਮਾਊਂਟ 'ਚ, ਅਤੇ ਉਹ ਅਸੀਂ ਰੱਖ ਨਹੀਂ ਸਕਦੇ। 5-6 ਸਾਲ 7 ਸਾਲ 8 ਸਾਲ 'ਚ ਸਾਰਾ ਖਤਮ ਹੋ ਜਾਏਗਾ। ਇਸ ਤਰੀਕੇ ਨਾਲ ਇਹ ਜਿਹੜੀ ਕੀ ਆਪਾਂ ਹੁਣ ਦੇਖੀਏ ਕਿ ਇੱਕ ਗਰੀਡ ਹੋ ਗਈ, ਇਮੋਸ਼ਨਲ ਅਟੈਚਮੈਂਟ ਹੋ ਗਈ। ਇਮੋਸ਼ਨਲ ਜਿਹੜੀਆਂ ਅਟੈਚਮੈਂਟਸ ਨੇ ਉਹ ਸਾਡੀਆਂ ਠੀਕ ਹੋਣੀਆਂ ਚਾਹੀਦੀਆਂ ਨੇ। ਅਤੇ ਜੇ ਆਪਾਂ ਅੱਗੇ ਮੀਨਸ ਗੱਲ ਕਰੀਏ ਤਾਂ ਜਿੱਦਾਂ ਇੱਕ ਹੈ ਕਿ ਈਗੋ ਤੁਸੀਂ ਕਹਿ ਸਕਦੇ। ਈਗੋ ਵੀ ਸਾਡੇ ਇੱਕ ਬਹੁਤ ਵੱਡੀ ਕੀ ਹੈ, ਜੋ ਹਿਊਮਨ ਨੂੰ ਓਪਰੇਟ ਕਰਦੀ ਹੈ। ਮੀਨਸ ਉਹ ਹਿਊਮਨ ਨੂੰ ਮੀਨਸ ਬਿਲਕੁਲ ਥੱਲੇ ਵੀ ਸਿੱਟ ਸਕਦੀ ਹੈ, ਜ਼ੀਰੋ 'ਤੇ। ਜਿਹੜੀ ਈਗੋ ਆ, ਉਹ ਹਿਊਮਨ ਨੂੰ ਇੱਕ ਰਿਸਪੈਕਟਡ ਲੋਕਾਂ 'ਚ ਵੀ ਜਾ ਕੇ ਖੜ੍ਹਾ ਕਰ ਸਕਦੀ ਆ। ਉਹ ਹੁਣ ਆਪਾਂ ਜਿਸ ਤਰ੍ਹਾਂ ਗੱਲ ਕਰਦੇ ਹਾਂ, ਕਿਸ ਤਰ੍ਹਾਂ ਇਹ ਮੀਨਸ ਹੋਏਗਾ ਕਿ ਇੱਕ ਈਗੋ ਨੂੰ ਆਪਾਂ ਹੁਣ ਦੇਖੋ ਪੋਜ਼ੀਟਿਵ ਵੇ ਨਾਲ ਯੂਜ਼ ਕਰਨਾ, ਅਤੇ ਕਿੱਦਾਂ ਕਰਾਂਗੇ, ਅਤੇ ਨੈਗੇਟਿਵ ਵੇ ਨਾਲ ਤਾਂ ਮੀਨਸ ਕੀ ਅਸਰ ਹੋਏਗਾ। ਹੁਣ ਦੇਖੋ ਈਗੋ ਕੀ ਹੈ। ਈਗੋ ਮੀਨਸ ਕਿਸ ਤਰ੍ਹਾਂ ਡਿਵੈਲਪ ਹੁੰਦੀ, ਪਹਿਲਾਂ ਸਾਨੂੰ ਇਹ ਦੇਖਣਾ ਪਏਗਾ। ਈਗੋ ਆਪਣੇ ਵਿੱਚ ਉਸ ਟਾਈਮ ਹੀ ਡਿਵੈਲਪ ਹੁੰਦੀ ਹੈ ਜਿਸ ਟਾਈਮ ਆਪਣੇ ਕੋਲ ਕੁਛ ਨਾ ਕੁਛ ਐਕਸਟਰਾ ਆ ਜਾਵੇ ਜੋ ਲੋਕਾਂ ਕੋਲ ਨਹੀਂ ਹੈਗਾ। ਜਿਸ ਤਰ੍ਹਾਂ ਕੋਈ ਆਪਣਾ ਥੋੜ੍ਹਾ ਜਿਹਾ ਜੇ ਆਪਾਂ ਟੀਨਏਜਰਸ ਦੀ ਗੱਲ ਕਰੀਏ, ਉਹਨਾਂ ਕੋਲ ਤਾਂ ਇੱਕ ਗੱਡੀ ਆ ਜਾਵੇ, ਇਹ ਮੀਨਸ 10-12 ਲੱਖ ਦੀ ਕਹਿ ਲਓ, ਅਤੇ ਉਹਨਾਂ 'ਚ ਈਗੋ ਡਿਵੈਲਪ ਹੋ ਜਾਏਗੀ। ਉਹ ਤਾਂ ਫਿਰ ਨਹੀਂ ਕੁਛ ਕਰ ਸਕਦੇ। ਉਹ ਨਾ ਸਮਝ ਸਕਦੇ, ਨਾ ਕਰ ਸਕਦੇ। ਉਹ ਤਾਂ ਸਿਰਫ ਇੱਕ ਵੇਸਟ ਹੀ ਕਰਨਗੇ ਗੱਡੀ ਨੂੰ ਵੀ। ਅਤੇ ਕਿਉਂਕਿ ਹੁਣ ਜੇ ਕਿਸੇ ਕੋਲ ਜਿਹੜੇ ਰਿਚ ਹੁੰਦੇ ਨੇ, ਉਹਨਾਂ ਨੂੰ ਤਾਂ ਚਲੋ ਗੱਡੀਆਂ ਲੈਣੀਆਂ ਹੀ ਪੈਂਦੀਆਂ ਨੇ। ਜੇ ਆਪਾਂ ਮਿਡਲ ਕਲਾਸ ਦੀ ਗੱਲ ਕਰੀਏ, ਜੋ ਵੀ 10-12 ਲੱਖ ਦੀ ਗੱਡੀ ਇੱਕ ਟੀਨਏਜਰ ਕੋਲ ਆ ਜਾਏ, ਤਾਂ ਮੀਨਸ ਉਹ ਉਹਨੂੰ ਯੂਜ਼ ਨਹੀਂ ਕਰ ਸਕੇਗਾ। ਚਲੋ ਜੇ ਰਿਚ ਨੇ ਫਿਰ ਤਾਂ ਕੋਈ ਫਰਕ ਨਹੀਂ। ਜਿਸ ਤਰ੍ਹਾਂ ਇੱਕ ਉਹ ਸਾਈਕਲ ਲੈ ਲਿਆ, ਗੱਡੀ ਲੈ ਲਈ, ਇੱਕ ਗੱਲ ਹੀ ਆ। ਇੱਕ ਸਾਈਕਲ ਲਿਆ ਅਤੇ ਉਹ ਫਿਰ ਬਾਅਦ 'ਚ ਦੂਸਰਾ ਲੈ ਲੈਂਦੇ ਨੇ। ਅਤੇ ਪਰ ਉਹਦੇ ਨਾਲ ਈਗੋ ਜਿਹੜੀ ਆ ਸਾਡੇ ਇੱਕ ਪਾਵਰ ਹੁੰਦੀ, ਐਕਸਟਰਾ ਪਾਵਰ ਬਣ ਜਾਏਗੀ। ਜੋ ਇੱਕ ਬੱਚਾ ਮੀਨਸ ਲੱਗ ਰਿਹਾ ਕਿ ਯਾਰ ਦੇਖਣ ਨੂੰ ਉਹ ਥੋੜ੍ਹਾ ਜਿਹਾ ਵੀਕ ਲੱਗ ਰਿਹਾ, ਅਤੇ ਇਸ ਤਰ੍ਹਾਂ ਉਹਦੇ 'ਚ ਥੋੜ੍ਹਾ ਜਿਹਾ ਹੌਸਲਾ ਨਹੀਂ ਹੈ। ਜੇ ਉਹਨੂੰ ਕੋਈ ਐਕਸਪੈਂਸਿਵ ਚੀਜ਼ ਆਪਾਂ ਕੋਈ ਲੈ ਦਾਂਗੇ, ਐਕਸਪੈਂਸਿਵ ਜਿਹੜੇ ਕਲੋਥਸ ਨੇ, ਉਹੀ ਜੇ ਆਪਾਂ ਯੂਜ਼ ਕਰਾਂਗੇ, ਚਾਹੇ ਉਹ ਵੱਡਾ ਕਰੇ ਜਾਂ ਬੱਚਾ ਕਰੇ, ਉਸ ਦੇ ਨਾਲ ਵੀ ਸਾਡੀ ਜਿਹੜੀ ਇੱਕ ਪਾਵਰ ਅਪ ਹੋ ਜਾਂਦੀ ਹੈ। ਮੀਨਸ ਜਿਹੜੇ ਬੰਦੇ ਹੁਣ ਬ੍ਰੈਂਡਡ ਕਲੋਥਸ ਨੂੰ ਸੋਚ ਨਹੀਂ ਸਕਦੇ, ਉਹ ਜੇ ਬ੍ਰੈਂਡਡ ਕਲੋਥਸ ਪਾ ਲੈਣ ਅਤੇ ਉਹਨਾਂ 'ਚ ਈਗੋ ਆ ਜਾਏਗੀ। ਜੋ ਸੋਚ ਨਹੀਂ ਸਕਦੇ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਕਿਉਂਕਿ ਜੋ ਰੈਗੂਲਰ ਪਾਉਂਦੇ ਨੇ ਉਹਨਾਂ ਨੂੰ ਤਾਂ ਚਲੋ ਯੂਜ਼ ਟੂ ਹੁੰਦੇ ਨੇ, ਅਤੇ ਉਹਦੇ ਨਾਲ ਈਗੋ ਆ ਜਾਏਗੀ। ਜੇ ਥੋੜ੍ਹੀ ਜਿਹੀ ਜ਼ਿਆਦਾ ਏਜ ਆਪਾਂ ਦੀ ਗੱਲ ਕਰੀਏ, ਜਿਹੜੇ ਤੁਸੀਂ ਕਹਿ ਲਓ ਕਿ 25 ਤੋਂ 30 ਸਾਲ ਦੇ ਵਿੱਚ ਆਉਂਦੇ ਨੇ, ਜਦੋਂ ਆਪਾਂ ਐਜੂਕੇਸ਼ਨ ਹਾਸਲ ਕਰ ਲੈਂਦੇ ਹਾਂ, ਉਹਨਾਂ ਦੇ ਵਿੱਚ ਈਗੋ ਮੀਨਸ ਆਏਗੀ ਜੇ ਉਹਨਾਂ ਕੋਲ ਕੋਈ ਉਹ ਬਿਜ਼ਨਸ ਆਪਣਾ ਸਟਾਰਟ ਕਰ ਲੈਣ। ਸਿਰਫ ਸਟਾਰਟ ਕਰਨ ਦੀ ਈਗੋ ਆ ਜਾਏਗੀ, ਅਰਨਿੰਗ ਦੇ ਨਾਲ ਨਹੀਂ। ਅਰਨਿੰਗ ਦਾ ਕੋਈ ਲੈਣ ਦੇਣ ਨਹੀਂ ਅਜੇ ਤਾਂ। ਕਿਉਂਕਿ ਈਗੋ ਜਿਹੜੀ ਹੈ ਉਹ ਇੱਕ ਜਦੋਂ ਆਪਾਂ ਥੋੜ੍ਹਾ ਜਿਹਾ ਕੁਛ ਨਵਾਂ ਕੰਮ ਕਰ ਲਈਏ, ਜਿਹੜਾ ਲੈਵਲ ਤੋਂ ਸਾਡੇ ਮਾਈਂਡ ਨੂੰ ਲੱਗੇ ਕਿ ਇਹ ਲੈਵਲ ਤੋਂ ਉੱਚਾ ਕੰਮ ਹੈ, ਫਿਰ ਸਾਡੇ 'ਚ ਈਗੋ ਆ ਜਾਂਦੀ ਹੈ। ਸਾਡੇ ਮਾਈਂਡ ਨੂੰ ਪਤਾ ਵੀ ਹੋਣਾ ਚਾਹੀਦਾ ਕਿ ਉੱਚਾ ਕੰਮ ਹੈ, ਅਤੇ ਜੋ ਆਪਾਂ ਕੰਮ ਆਪਣੇ ਲੈਵਲ ਦਾ ਕਰਾਂਗੇ ਫਿਰ ਕੋਈ ਐਡਾ ਫਰਕ ਨਹੀਂ ਪੈਂਦਾ। ਫਿਰ ਸਾਨੂੰ ਪਤਾ ਹੀ ਹੁੰਦਾ। ਜੇ ਲੈਵਲ ਤੋਂ ਥੋੜ੍ਹਾ ਜਿਹਾ ਉੱਚਾ ਕੰਮ ਕਰ ਲਈਏ ਤਾਂ ਫਿਰ ਸਾਡੇ 'ਚ ਈਗੋ ਡਿਵੈਲਪ ਹੋਏਗੀ। ਹੁਣ ਜਿਹੜੀ ਈਗੋ ਡਿਵੈਲਪ ਹੋਏਗੀ, ਹੁਣ ਉਹ ਕਿਸ ਤਰ੍ਹਾਂ ਹਾਨੀਕਾਰਕ ਹੁੰਦੀ ਹੈ। ਪਹਿਲਾਂ ਤਾਂ ਬੰਦਾ ਸਭ ਨੂੰ ਬੁਲਾਉਣਾ ਚਲਾਉਣਾ ਛੱਡ ਦੇਗਾ, ਕਿਉਂਕਿ ਜੇ ਉਹਦੇ ਕੋਲ ਚੀਜ਼ ਲੈਵਲ ਤੋਂ ਉੱਪਰ ਆ ਗਈ ਤਾਂ ਉਹ ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਬੁਲਾਉਣਾ ਚਲਾਉਣਾ ਹੀ ਛੱਡ ਦੇਗਾ। ਜੇ ਉਹਨੇ ਬਿਜ਼ਨਸ ਜੋ ਸ਼ੁਰੂ ਕੀਤਾ ਹੈ, ਉਸ ਜੋ ਵੀ
ਜਿਹੜੇ ਆਪਣੇ ਅੱਜ ਕੱਲ੍ਹ ਦੇ ਯੰਗਸਟਰ ਨੇ ਜਾਂ ਵੱਡੇ ਨੇ, ਉਹ ਕੋਈ ਵੀ ਏਜ ਦਾ ਬੰਦਾ ਹੈ, ਜੇ ਈਗੋ ਆ ਗਈ ਤਾਂ ਈਗੋ ਦੇ ਨਾਲ ਉਹ ਪਹਿਲਾਂ ਤਾਂ ਜਿਹੜਾ ਕਮਿਊਨੀਕੇਸ਼ਨ ਚੈਨਲ ਆ ਉਹ ਜਿਹੜਾ ਠੱਪ ਹੋ ਜਾਏਗਾ, ਬੰਦਾ ਕਿਸੇ ਨਾਲ ਗੱਲ ਨਹੀਂ ਕਰੇਗਾ। ਫਿਰ ਜੋ ਬਿਜ਼ਨਸ ਹੈ ਉਹ ਹੌਲੀ ਹੌਲੀ ਮੀਨਸ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜੇ ਅਸੀਂ ਕਿਸੇ ਨਾਲ ਗੱਲ ਨਹੀਂ ਕਰਾਂਗੇ ਤਾਂ ਜਿਹੜਾ ਬਿਜ਼ਨਸ ਸਾਡਾ ਉਹ ਘਟੇਗਾ ਹੀ ਘਟੇਗਾ। ਇਸ ਤਰ੍ਹਾਂ ਜਿਹੜੀ ਈਗੋ ਹੈ ਉਹ ਇਸ ਤਰ੍ਹਾਂ ਬੰਦੇ ਨੂੰ ਮੀਨਸ ਡਿਟੈਚ ਕਰ ਦਿੰਦੀ ਹੈ ਲੋਕਾਂ ਨਾਲੋਂ। ਬੰਦੇ 'ਚੋਂ ਐਕਸਟਰਾ ਪਾਵਰ ਹੁੰਦੀ ਹੈ ਜਿਹੜਾ ਸਾਡੇ ਬ੍ਰੇਨ ਨੂੰ ਇੱਕਦਮ ਸੈਪਰੇਟ ਕਰਦੀ ਹੈ ਕਿ ਬੰਦਾ ਚਾਹ ਕੇ ਵੀ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ। ਈਗੋ ਇੰਨੀ ਖਤਰਨਾਕ ਚੀਜ਼ ਹੈ। ਹੁਣ ਜੇ ਤੁਸੀਂ ਈਗੋ ਨੂੰ ਠੀਕ ਰੂਪ ਦੇ ਵਿੱਚ ਵਰਤਣਾ ਚਾਹੁੰਦੇ ਆ, ਮੰਨ ਲਓ ਹੁਣ ਈਗੋ ਆ ਕਿ ਹੁਣ ਜਿਸ ਬੰਦੇ ਨੂੰ ਈਗੋ ਸੰਭਾਲਣੀ ਆ ਗਈ, ਉਹ ਕੀ ਹੋਏਗਾ, ਉਸ ਦੇ ਨਾਲ ਇੱਕ ਤਾਂ ਉਹਦੀ ਪਰਸਨੈਲਿਟੀ ਥੋੜ੍ਹੀ ਐਕਸਟਰਾordinary ਲੱਗੇਗੀ, ਇੱਕ ਉਹਦਾ ਜਿਹੜਾ ਥੋੜ੍ਹਾ ਜਿਹਾ ਇੰਪਰੈਸ਼ਨ ਜਿਹੜਾ ਲੋਕਾਂ 'ਤੇ ਹੋਏਗਾ, ਜੋ ਉਹ ਜਿਸ ਬੰਦੇ ਨੂੰ ਉਹ ਕੋਈ ਗੱਲ ਕਹੇਗਾ ਉਹ ਲੋਕ ਉਹਦੀ ਗੱਲ ਸੁਣਨਗੇ ਵੀ ਮੰਨਣਗੇ ਵੀ। ਇੱਕ ਉਹ ਥੋੜ੍ਹਾ ਜਿਹਾ ਈਗੋ ਇੱਕ ਐਕਸਟਰਾ ਪਾਵਰ ਹੁੰਦੀ ਹੈ, ਪਰ ਜਿਹਨੂੰ ਮੈਨੇਜ ਕਰਨੀ ਆ ਜੇ ਤਾਂ ਫਿਰ ਉਹ ਮੀਨਸ ਬਿਜ਼ਨਸ ਵੀ ਬਹੁਤ ਵੱਡੇ ਮੀਨਸ ਡਿਵੈਲਪ ਕਰ ਲੈਂਦੇ ਨੇ, ਕਿਉਂਕਿ ਉਹ ਫਿਰ ਕੀ ਈਗੋ ਦੇ ਵਿੱਚ ਕਿਸੇ ਨਾਲ ਝਗੜਾ ਨਹੀਂ ਕਰਦੇ, ਨਾ ਉਹ ਈਗੋ ਦੇ ਟਾਈਮ ਦੇ ਵਿੱਚ ਕਿਸੇ ਦੇ ਨਾਲ ਮੀਨਸ ਕਿਸੇ ਨੂੰ ਨੀਵਾਂ ਦਿਖਾਉਂਦੇ ਆ। ਜਿੱਦਾਂ ਆਪਾਂ ਕਹਿੰਦੇ ਕਿ ਥੋੜ੍ਹੀ ਜਿਹੀ ਈਗੋ ਆ ਜੇ ਬੰਦਾ ਨੀਵਾਂ ਦਿਖਾਉਣ ਲੱਗ ਜਾਂਦਾ, ਪਰ ਜਿਹਨਾਂ ਦੇ ਮਾਈਂਡ ਡਿਵੈਲਪ ਹੁੰਦੇ ਨੇ, ਜਿਹੜੇ ਪਾਵਰ ਸੰਭਾਲ ਲੈਂਦੇ ਨੇ, ਅਤੇ ਉਹ ਫਿਰ ਕਿਸੇ ਨੂੰ ਨੀਵਾਂ ਵੀ ਨਹੀਂ ਦਿਖਾਉਂਦੇ। ਉਹਨਾਂ ਕੋਲ ਇੱਕ ਸਕਿੱਲ ਆ ਜਾਂਦਾ ਕਿ ਉਹ ਮੀਨਸ ਆਪਣਾ ਬਿਜ਼ਨਸ ਉੱਪਰਲੇ ਤੋਂ ਉੱਪਰਲੇ ਲੈਵਲ ਦਾ ਉਹ ਸੈੱਟ ਕਰ ਸਕਦੇ ਨੇ, ਜਿਹੜੇ ਇਸ ਚੀਜ਼ ਨੂੰ ਇੱਕ ਬੈਲੈਂਸ ਦੇ ਵਿੱਚ ਕਰ ਲੈਣ। ਜੇ ਆਪਣੀ ਈਗੋ ਨੂੰ ਬੈਲੈਂਸ 'ਚ ਕਰ ਲੈਣ, ਬੈਲੈਂਸ ਦੇ ਨਾਲ ਕੀ ਹੁੰਦਾ ਕਿ ਫਿਰ ਉਹ ਇੱਕ ਕੰਟਰੋਲ ਆ ਜਾਂਦਾ ਅਤੇ ਇੱਕ ਥੋੜ੍ਹਾ ਜਿਹਾ ਇੰਪਰੈਸ਼ਨ ਵੀ ਆ ਜਾਂਦਾ। ਇਸ ਤਰੀਕੇ ਨਾਲ ਈਗੋ ਜਿਹੜੀ ਸਾਡੇ 'ਚ ਮੀਨਸ ਰੋਲ ਪਲੇ ਕਰਦੀ ਹੈ ਕਿ ਕੀ ਹੈ ਇਹ ਕੀ ਇਸੇ ਕਰਕੇ, ਕਿਉਂਕਿ ਈਗੋ ਇਸ ਤਰ੍ਹਾਂ ਦੀ ਚੀਜ਼ ਹੈ ਕਿ ਪਰਸਨੈਲਿਟੀ ਨੂੰ ਥੱਲੇ ਵੀ ਕਰ ਦੇਗੀ, ਉੱਪਰ ਵੀ ਕਰ ਦੇਗੀ, ਕਿ ਮੀਨਸ ਕਿਸੇ ਬਾਹਰਲੇ ਬੰਦੇ ਦਾ ਰੋਲ ਨਹੀਂ ਹੋਗਾ। ਜਿੰਨੇ ਵੀ ਆਪਾਂ ਕੀਜ਼ ਅੱਜ ਡਿਸਕਸ ਕੀਤੀਆਂ ਨੇ ਉਹਦੇ ਵਿੱਚ ਕਿਸੇ ਹੋਰ ਦਾ ਰੋਲ ਨਹੀਂ ਹੁੰਦਾ, ਉਹ ਸਿਰਫ ਆਪਣੇ ਅੰਦਰ ਕੀਜ਼ ਨੇ, ਉਹ ਆਪਾਂ ਹੀ ਉਹਨਾਂ ਨੂੰ ਮੈਨੇਜ ਕਰਨਾ। ਜਿਨ੍ਹਾਂ ਨੇ ਉਸ ਇਹਨਾਂ ਕੀਜ਼ ਨੂੰ ਮੈਨੇਜ ਕਰਨਾ ਸਿੱਖ ਲਿਆ, ਉਹ ਕੀ ਹੋਏਗਾ, ਉਹ ਫਿਰ ਬੰਦੇ ਡਿਵੈਲਪ ਹੀ ਹੋਣਗੇ, ਉਹਨਾਂ ਦੇ ਬਿਜ਼ਨਸ ਜਿਹੜੇ ਵਧਣਗੇ। ਜਿੰਨਾ ਟਾਈਮ ਜਿਹੜੇ ਬੰਦੇ ਡਿਵੈਲਪ ਨੇ, ਪਰ ਹੁੰਦੇ ਬਹੁਤ ਘੱਟ ਨੇ, ਜੋ ਇਹਨਾਂ ਕੀਜ਼ ਨੂੰ ਮੀਨਸ ਕੰਟਰੋਲ ਦੇ ਵਿੱਚ ਜਾਂ ਇੱਕ ਬੈਲੈਂਸ ਦੇ ਵਿੱਚ ਰੱਖ ਸਕਣ। ਇਹਦੇ 'ਚ ਜਿਹੜਾ ਮੇਨ ਰੋਲ ਆ ਐਜੂਕੇਸ਼ਨ ਦਾ ਹੁੰਦਾ। ਐਜੂਕੇਸ਼ਨ ਜਿਹੜੀ ਹੈ ਟਫ ਐਜੂਕੇਸ਼ਨ ਹੋ ਗਈ, ਜਿਹੜੇ ਉਹਦੇ ਨਾਲ ਕੀ ਹੈ, ਜਿਹੜਾ ਗਿਆਨ ਹੈ ਨਾ ਐਜੂਕੇਸ਼ਨ ਹੈ, ਇਸ ਦੇ ਨਾਲ ਇਹ ਰੋਲ ਇਹਦਾ ਬਹੁਤ ਵੱਡਾ ਐਜੂਕੇਸ਼ਨ ਪਲੇ ਕਰਦੀ ਹੈ ਕਿ ਇਹ ਜਿਹੜੇ ਕੀਜ਼ ਨੇ ਸਾਡੇ ਵਿੱਚ, ਇਹਨਾਂ ਨੂੰ ਮੀਨਸ ਕੰਟਰੋਲ ਕਰਨ ਦੇ ਵਿੱਚ। ਅਤੇ ਇਸ ਤਰੀਕੇ ਨਾਲ ਅੱਜ ਆਪਾਂ ਇਹ ਕੀਜ਼ ਜਿਹੜੀਆਂ ਆਪਾਂ ਡਿਸਕਸ ਕੀਤੀਆਂ ਨੇ, ਇੱਕ ਇਹਦੇ ਵਿੱਚ ਇੰਟਰਟੇਨਮੈਂਟ ਦਾ ਸੈਕਸ਼ਨ ਵੀ ਥੋੜ੍ਹਾ ਆਉਂਦਾ ਹੈ ਕਿ ਜੋ ਸਾਡੀ ਲਾਈਫ 'ਚ ਇੰਟਰਟੇਨਮੈਂਟ ਦੇ ਵੀ ਇੱਕ ਕੀ ਹੈ ਸਾਡੇ ਲਾਈਫ ਦੀ। ਇੰਟਰਟੇਨਮੈਂਟ ਵੀ ਇਸ ਤਰ੍ਹਾਂ ਹੀ ਹੁੰਦੀ ਨੇ, ਜੇ ਸਾਨੂੰ ਇੰਟਰਟੇਨਮੈਂਟ ਅਤੇ ਸਾਡਾ ਪਤਾ ਇੰਟਰਟੇਨਮੈਂਟ ਕੀ ਹੈ ਅਤੇ ਕਿੰਨਾ ਟਾਈਮ ਸਾਡੀ ਇੰਟਰਟੇਨਮੈਂਟ, ਚਾਹੇ ਤੁਸੀਂ ਉਹ TV ਦੇਖਦੇ ਆ, ਚਾਹੇ ਤੁਸੀਂ ਮੀਨਸ ਇੱਕ ਟਰੈਵਲ ਕਰਦੇ ਆ, ਚਾਹੇ ਘੁੰਮਣ ਫਿਰਨ ਜਾਂਦੇ ਆ, ਉਹ ਵੀ ਇੱਕ ਕੀ ਹੀ ਹੈ, ਕੀ ਦਾ ਹੀ ਰੋਲ ਪਲੇ ਕਰਦੀ ਹੈ। ਜੇ ਅਸੀਂ ਇੰਟਰਟੇਨਮੈਂਟ ਆਪਣੇ ਬ੍ਰੇਨ ਨੂੰ ਜਿਸ ਤਰ੍ਹਾਂ ਠੀਕ ਰੱਖਣ ਵਾਸਤੇ, ਸਟ੍ਰੈਸ ਨੂੰ ਘਟਾਉਣ ਵਾਸਤੇ, ਇੱਕ ਰੀਫਰੈਸ਼ ਜਿੱਦਾਂ ਬੰਦਾ ਹੋ ਜਾਂਦਾ, ਉਸ ਤਰ੍ਹਾਂ ਆਪਣੇ ਆਪ ਨੂੰ ਰੱਖਣ ਵਾਸਤੇ, ਅਤੇ ਜੇ ਇੰਟਰਟੇਨਮੈਂਟ ਵੀ ਜ਼ਰੂਰੀ ਹੈ ਲਾਈਫ 'ਚ, ਉਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ ਕਿ ਜਿਸ ਨੂੰ ਮੀਨਸ ਪਤਾ ਹੈ ਕਿ ਇਹ ਆਹ ਟਾਈਮ ਇੰਟਰਟੇਨਮੈਂਟ ਦਾ ਅਤੇ ਇਸ ਟਾਈਮ 'ਤੇ ਆਪਾਂ ਕੰਮ ਕਰਨਾ, ਅਤੇ ਉਹ ਬੰਦੇ ਉਹ ਫਿਰ ਸਕਸੈਸ ਹੋ ਜਾਂਦੇ ਨੇ। ਮੀਨਸ ਇਹ ਚੀਜ਼ਾਂ ਆਪਾਂ ਤਾਂ ਡਿਸਕਸ ਕਰਦੇ ਨੇ ਕਿ ਮੀਨਸ ਜਿਹੜੇ ਯੰਗਸਟਰਸ ਨੇ ਬਹੁਤ ਸਾਰੇ, ਉਹਨਾਂ 'ਚ ਕਿਊਰੀਓਸਿਟੀ ਹੁੰਦੀ ਹੈ ਕਿ ਵੱਡੇ ਲੋਕ ਕਿੱਦਾਂ ਬਣੀਦਾ, ਉੱਚੇ ਲੋਕ ਕਿੱਦਾਂ ਬਣੀਦਾ, ਕੀ ਕਰਨਾ ਚਾਹੀਦਾ ਸਾਨੂੰ, ਕਿੱਥੇ ਜਾਈਏ, ਕਿਸ ਤੋਂ ਪੁੱਛੀਏ। ਉਹਨਾਂ ਵਾਸਤੇ ਇਹ ਹੀ ਹੈ ਕਿ ਜਿਹੜੀਆਂ ਕੀਜ਼ ਨੇ, ਇਹਨਾਂ ਨੂੰ ਤੁਸੀਂ ਜਾਣ ਲਓ, ਕੰਟਰੋਲ ਕਰ ਲਓ, ਅਤੇ ਤੁਹਾਨੂੰ ਫਿਰ ਵੱਡਾ ਇਨਸਾਨ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਇਸ ਦੇ ਨਾਲ ਅੱਜ ਇੰਨੀ ਗੱਲ ਕਰਦੇ ਹਾਂ। ਕੱਲ੍ਹ ਫਿਰ ਦੇਖਾਂਗੇ ਕੋਈ ਟੌਪਿਕ ਲਿਆਵਾਂਗੇ ਜਿਸ ਨਾਲ ਕੋਈ ਕਿਸੇ ਦੀ ਸਪੋਰਟ ਬਣੇ, ਨੌਲੇਜ ਹੈ। ਅਤੇ ਬਹੁਤ ਬਹੁਤ ਧੰਨਵਾਦ।